अस्सलाम वालेकुम जी, मैं राणा एजाज बस ये है कि एक सिलसिला ये है कि मैं इस गल नूं समझदा आ, मैनू इदां लगदा आ कि मेरी फील्ड हसाउणा आ, तुहानूं खुश करना आ। जिले मैं कमेंट देखदा, बहुत सारे कमेंट आए होंदे, भाजी इस टेंशन दे दौर च तुसीं साडे वास्ते 15-20 मिंट वास्ते, अद्धे घंटे वास्ते हास्से खेडे का बंदोबस्त करते हैं, उहदा बहुत बहुत शुक्रिया। मैं अल्लाह का शुक्रगुजार हाँ, मैं अल्लाह पाक की मेहरबानी है कि अल्लाह पाक ने इस राय लाया कि असी तुहाडे हास्या का एक जरिया बन रहे हैं। वह भी मेरे मुँह चो कोई गल निकलती है, दुनिया के किसी बंदे के मुँह चो भी जी गल निकलती वो हुक्म तो बगैर तो पत्ता नहीं हिलता ना। तो ये तुहाडा भी इस गल का शुक्रिया है कि असी माड़िया माड़िया गल्लां करते हैं तो तुसी उत्ते हसते हैं। तो वह फिर यह हों कि कुछ रूहां मिलिया होंदिया कि उन्होंने जिले बंदा सहेलियां होंदिया उन्होंने जिले बंदा बहुत है जिहड़ियां गल्लां करता है तो फिर ह्यूमर क्रिएट हों, हादसा बनता है उत्थे। तो तस्लीम साहब नाल, मुजाहद साहब नाल, राजा साहब नाल जिले असी बहने तो फिर वो कोई ना कोई अच्छी गल जिहड़ी है वह निकलती है। तो अज इतफाकन मैं बड़े दिनों तो उदास सीगा, भाजी असलम चिट्टा साहब इन्हां नाल मेरी मुलाकात नहीं सी हुई काफ़ी दिनों तो, ते मैं फिर रिक्वेस्ट की कि टाइम कढ़ो जी तो जरा दीदार कराओ। तो वह आए तो फिर असी क्या चलो कैमरा ला के कोई गप शप ला लें, लेकिन वाहवा देर हो गई सानू। असी घंटा डेढ़ घंटा पहले प्रोग्राम शुरू करना सीगा, लेकिन वो असी सारिया कोशिशां कर रहे सी। असलम साहब जिहड़े ने मेरे सीनियर ने, बहुत साढ़े तो सीनियर ने, उम्र गुजर गई इन्हों की कम दे, लेकिन इन्हों की ना लाइट नहीं सी ठीक हो रही। तस्लीम साहब की लाइट तो उस टाइम ठीक हो जाती है, मतलब कि छोटी मोटी भी कोई लाइट भावें मोबाइल की लाइट है जो ला दो तो ये रोशन हो जाते हैं। तो इन्होंने बहुत इन्होंने मैं तुम भाजी मैं बड़ी बारी कहा कि लाइट मेरी ठीक करो लाइट। असी हर लाइट स्टूडियो के अल्लाह का शुक्र है कि दुनिया की हर बेहतरीन लाइट पई है इतने, लेकिन मैं माफ़ी चाहना कि आज मेरी हर लाइट जी नाकाम हुई है। नवी रिसर्च करांगे थोड़े ते इंशाल्लाह, तो मैं कोशिश करांगा कि अगर कितने मैं कामयाबी हो। मेरे सहुरे वेखण आए थे जी, हाँ जी, तो इन्होंने कोई लख पावर के बल्ब लाए थे, एक लख पावर के जिदा 100 पावर का होंगे लख पावर, अल्लाह किसी तरीके पसंद आ जाए। अच्छा जी, वो जो सहुरे वेखण आए दो बल्ब लाए ने लख लख पावर दे, ते इनू विच छड्या विच आ भी जांदे नजर पवे। हां ठीक है, ओ जदों सहुरे अंदर वड़े है ना, हां जी, वड़दे ही उन्होंने पहली गल ये कीती है, हां कि भी लाइट ता बालो। अल्लाहू अकबर। अच्छा कि मुंडा नजर ते आवे सानू, मैं दो तीन बार अगों दी लंघिया, हां ओ ये समझ दे भी ना, मैं दो तीन बार अगों दी लंघिया लेकिन मेरा सहुरा अल्लाह दे दर्जात बुलंद करे, हां जी, मेरी मां नू फिर कह रिया मुंडा किथे आ। अच्छा, थोड़ा जा झाका जा होया, झाका नहीं सी पैना, मेनू 2.25 लाख का टीका लवाना पिया। अच्छा, जेड़ा मजा नूं नहीं लगदा 2.25 लाख का टीका, हां जी हां जी, ओ खारिश वास्ते भी हुंदा लाइट वास्ते भी हुंदा। अच्छा, दोनों वास्ते, हाँ जी, कोलों दी लंघिया टुर के रखिया कुत्ता आया पता नहीं। अच्छा, पता नहीं ना लगा काला जिहा, कदी ऐन लग जाए कदी ऐन लग जाए। अच्छा, फिर इसका थोड़ा जिहा मसला बनया, होर ते कोई मसला नहीं सी। तुहाडे नाल इन्हां दी बहुत पुरानी वाकफियत है कोई? किरे ने इन्हां नाल? असलम साहब ने नहीं, चिट्टा साहब माशाल्लाह बड़े अच्छे आर्टिस्ट है, लेकिन एक कलर साडी नहीं बनी, कलर बनी नहीं तुहाडी, बनी नहीं है। हालांकि इन्हां वास्ते खाना भी बरताया ना उन्होंने, पहले सानू दे दित्ता, क्यों असी उन्होंने कहा यार बंदा टप गए कहा बैठा है, हाँ उन्होंने फिर गौर ना देख के ना, तो उन्होंने कह दी ये बर्तन एक बंदे को है। अच्छा, नहीं होंगे काफ़ी घर अच्छे बर्तन, हाँ कुछ जरूरी नहीं कि सारे सहबे हैसीयत होंगे, हाँ अच्छे बर्तन फिर लभ के लियाने पैंदे आ तुहाडे वास्ते, जी जी अच्छे अच्छे बर्तन, क्योंकि हर बंदे की अपनी चॉइस होंगी है, जी जी जी, इन्हों तो असं पिपल के पत्ते पा के भी सालन दे दी खा लेंगे, इन्हों, हाँ जी। अच्छा, हर बंदे दी एक अपनी शख्सियत परसनैलिटी होंगी है, लेकिन तुसी डाइनिंग टेबल ते बह के, जी जी जी, डिनर सेट अच्छा पत्थर दा, तुसी आप जाने जाओ या तो फिर मालक उठे ना होण दा। अच्छा अच्छा अच्छा, फिर बह जांदे आ, हां चा पूरे करी मालक आ जांदे फिर उठे आ जांदे। अच्छा अच्छा अच्छा,
ਅੱਲਾ ਮਾਲਕ ਫਿਰ ਨਾ ਜੀ ਹਾਂ ਹਾਂ ਇਹ ਜ਼ਿਆਦਾ ਇਹ ਅੱਛਾ ਇਹਨਾਂ ਦਾ ਇਹ ਹੈਗਾ ਕਿ 8-9 ਭੈਣ ਭਰਾ ਕਾਲੇ ਸਿਆ ਆ ਪ੍ਰੋਬਲਮ ਇਹਨਾਂ ਦੀ ਇਹ ਹੈ ਕਿ ਲਾਈਟ ਚਲ ਜਾਵੇ ਇਹਨਾਂ ਤੇ ਇੰਝ ਲੱਗਦਾ ਅੱਲਾ ਨੇ ਇਹਨਾਂ ਨੂੰ ਪਰਦਾ ਦੇ ਦਿੱਤਾ ਅੱਛਾ ਮੈਂ ਕਰੋੜ ਵਾਰੀ ਕਿਹਾ ਕਿਸੇ ਗੱਲ ਤੇ ਪਰਦਾ ਵੀ ਪਾਇਆ ਕਰ ਹਾਂ ਲੇਕਿਨ ਨਹੀਂ ਉਹ ਮੈਨੂੰ ਸਾਬਤ ਹੋਇਆ ਕਿ ਬੇਪਰਦਾ ਜਿਹੜਾ ਕੰਮ ਆ ਉਹ ਦਰੁਸਤ ਨਹੀਂ ਹੁੰਦਾ ਬਾਕੀ ਗੱਲ ਰੰਗ ਦੀ ਹੈ ਉਹ ਫਿਰ ਕਿਸੇ ਸ਼ਾਇਰ ਨੇ ਲਿਖ ਕੇ ਦਿੱਤਾ ਬਰਾਰੁਲ ਹੱਕ ਨੂੰ ਅੱਛਾ ਉਹਨੇ ਜਦੋਂ ਗਾਇਆ ਤੇਰੇ ਰੰਗ ਰੰਗ ਹਾਂਜੀ ਉਹ ਫਿਰ ਸਮਝਦਾਰ ਨੂੰ ਚਾਹੀਦਾ ਕਿ ਸਾਰੇ ਰੰਗ ਉਹਦਾ ਹੀ ਆ ਹਾਂ ਇਹ ਰੰਗ ਆਮ ਨਹੀਂ ਹੋ ਵਾਹ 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 ਤੁਸੀਂ ਤਾਰੀਖ ਪੜ੍ਹ ਕੇ ਦੇਖ ਲਓ ਹਾਂਜੀ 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 ਤਾਰੀਖ ਵੀ ਤੁਸੀਂ ਪੜ੍ਹੀ ਹੈ ਜੀ ਜੀ ਪਹਿਲੇ ਪ੍ਰੋਫੈਸਰ ਟਾਈਪ ਕੁਛ ਜੀ ਜੀ ਮੇਰੇ ਦਾਦਾ ਹਜ਼ੂਰ ਅਲਹਾਜ ਖੁਸ਼ੀ ਮੁਹੰਮਦ ਪੱਟੀ ਦਾਮਤ ਬਰਕਾਤਮ ਉਲ ਆਲੀਆ ਮਦਦਿਲਾ ਉਲ ਆਲੀ ਉਹ ਜਦੋਂ ਬਰਮਿੰਗਮ ਤੋਂ ਆਏ ਨਾ ਜੀ ਕਿੱਥੋਂ ਬਰਮਿੰਗਮ ਤੋਂ ਆਏ ਜਦੋਂ ਇਹ ਜੀ ਜੀ ਇਲਾਕਾ ਕੋਈ ਇਹ ਕਾਲਾ ਹੀ ਲੰਬੀ ਕਰਦਾ ਹੈ ਐ ਵੀ ਤੁਹਾਡੇ ਬੈਠੇ ਬੈਠੇ ਨੇ ਨਕਸ਼ਾ ਆਇਆ ਹੋਈ ਇਹ ਜੀ ਜੀ ਰੱਖਣਾ ਇਹਨੂੰ ਇਸ ਚੀਜ਼ ਦਾ ਇਲਮ ਨਹੀਂ ਤੁਸੀਂ ਬਰਮਿੰਗਮ ਤੋਂ ਸ਼ੁਰੂ ਕਰੋ ਜੀ ਬਰਮਿੰਗਮ ਜਦੋਂ ਆਏ ਦਾਦਾ ਹਜ਼ੂਰ ਅਲਹਾਜ ਖੁਸ਼ੀ ਮੁਹੰਮਦ ਪੱਟੀ ਦਾਮਤ ਬਰਕਾਤਮ ਉਲ ਆਲੀ ਮਦਜ਼ਿਲਾ ਉਲ ਆਲੀ ਇਹ ਸਾਰਾ ਨਾਂ ਹੈ ਉਹਨਾਂ ਦਾ ਹਾਂਜੀ ਹਾਂਜੀ ਉਹਦੇ ਨਾਲ ਬੰਦੇ ਆਏ ਸੀ ਇੰਨੇ ਵੱਡੇ ਸਿਰਫ ਐਜੂਕੇਸ਼ਨ ਦੀ ਕਮੀ ਹਾਂਜੀ ਹਾਂ ਇਹ ਉਹਨਾਂ ਦੇ ਇਹ ਅਸੀਂ ਆਨਰ ਚ ਕਹਿ ਰਹੇ ਹਾਂ ਅੱਛਾ ਨਾਲ ਅਦਬ ਨਾਲ ਅੱਲਾ ਪਾਕ ਦੇਖੋ ਨਾ ਹੁਣ ਤੁਸੀਂ ਪੜ੍ਹੇ ਲਿਖੇ ਲੱਗ ਰਹੇ ਹੋ ਵਾਹ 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 ਨਹੀਂ ਹੈ ਵੀ ਹਾਂ ਮੈਂ ਨਹੀਂ ਲੱਗ ਨਹੀਂ ਨਾ ਰਿਹਾ ਮੈਂ ਕਨਫਰਮ ਨਹੀਂ ਨਾ ਕਹਿ ਰਿਹਾ ਨਹੀਂ ਮੈਂ ਤੁਹਾਨੂੰ ਦੱਸ ਰਿਹਾ ਨਾ ਕਨਫਰਮ ਕਰ ਜਾਓ ਤੁਸੀਂ ਨਹੀਂ ਨਹੀਂ ਵਿੱਚ ਵਿੱਚ ਤੁਸੀਂ ਉਹ ਕਿਸੇ ਜਾਲ ਦੇ ਪਿੱਛੇ ਵੀ ਲੱਗ ਜਾਂਦੇ ਹੋ ਉੱਥੇ ਮੈਨੂੰ ਥੋੜ੍ਹੀ ਜਿਹੀ ਪ੍ਰੋਬਲਮ ਹੋ ਜਾਂਦੀ ਹੈ ਡਾਊਟ ਹੁੰਦਾ ਤੁਹਾਨੂੰ ਫਿਰ ਜੀ ਜੀ ਕਿ ਅਗਰ ਪੜ੍ਹਿਆ ਲਿਖਿਆ ਬੰਦਾ ਹੁੰਦਾ ਤਾਂ ਲਾਈ ਲੱਗਣਾ ਹੁੰਦਾ ਲਾਈ ਲੱਗਣਾ ਹੀ ਹੁੰਦਾ ਹਾਂ ਇਹ ਤੁਹਾਡੀ ਦਿਨਾਈ ਵਾਲੀ ਗੱਲ ਆ ਹਾਂਜੀ ਉਹ ਸ਼ਕਲਾਂ ਹੁੰਦੀਆਂ ਸ਼ਕਲਾਂ ਸਾਰੀਆਂ ਰੱਬ ਨੇ ਬਣਾਈਆਂ ਜੀ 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 ਇਹ ਮੈਂਟਲੀ ਮਜਜ਼ੂਬ ਵੀ ਮਸਤ ਵੀ ਇਹ ਸਾਡੇ ਵਰਗੇ ਇੰਟੈਲੈਕਚੁਅਲ ਆਦਮੀ ਵੀ ਹੈ ਅੱਛਾ ਦੇਖੋ ਨਾ ਮਤਲਬ ਹੈਰਾਨਗੀ ਆਈ ਨਾ ਚਿਹਰੇ ਤੇ ਮਤਲਬ ਮੈਂ ਹੈਰਾਨ ਹੋ ਗਿਆ ਸੱਚ ਸੁਣਨ ਵਾਸਤੇ ਦਿਲ ਗੁਰਦੇ ਦੀ ਜ਼ਰੂਰਤ ਆ ਅੱਛਾ ਹੁਣ ਇਹ ਤਸਲੀਮ ਸਾਹਿਬ ਕੈਸੇ ਸ਼ਖਸ ਹੋਇਆ ਦਿਲ ਵੀ ਹੈ ਨਹੀਂ ਤੇ ਗੁਰਦਾ ਵੀ ਹੈ ਨਹੀਂ ਇਹਨਾਂ ਦਾ ਹਾਂਜੀ ਅੱਛਾ ਇਹ ਕਾਲੀ ਦਾ ਮਾਲ ਨਹੀਂ ਹੁੰਦਾ ਹਾਂਜੀ ਹਾਂਜੀ ਯਾਨੀ ਕਿਸੇ ਫੈਕਟਰੀ ਜਾਂਦੇ ਆ ਪਿੱਛੋਂ ਰਸ਼ ਪਿਆ ਉਹ ਯਾਰ ਬਣਾਓ ਫਟਾਫਟ ਹਾਂ ਇਹ ਅੱਲਾ ਪਾਕ ਨੇ ਕਾਲੀ ਦਾ ਮਾਲ ਬਣਾਇਆ ਇਹ ਵੇਖੋ ਨਾ ਜ਼ਾਫਰਾਨੀ ਸਾਲ ਜੇਲ੍ਹ ਚ ਰਹਿ ਕੇ ਹੁੰਦਾ ਤੇ ਇਹਨੂੰ ਪਤਾ ਲੱਗਦਾ ਮੈਂ ਗਿਆ ਕਿਸ ਕੇਸ ਚ ਹਾਲਾਂਕਿ ਸਾਡੀ ਜੱਦੀ ਪੁਸ਼ਤੀ ਅਸੀਂ ਦੁਸ਼ਮਣੀਦਾਰ ਲੋਕ ਆ ਤੁਸੀਂ ਉੱਥੇ ਬਸ ਤੋਂ ਸਾਡਾ ਰੱਖਵਾ ਸੀ ਬਿੱਲੀਆਂ ਜਾਨਵਰ ਜਿੰਨੇ ਕੁੱਤੇ ਬਿੱਲੇ ਇਹ ਹੀ ਮਾਰਦਾ ਮੱਲੇ ਦੁਸ਼ਮਣੀ ਚ ਹਾਂ ਰੋਜ਼ਾਨਾ ਕਾਤਲ ਤਬੀਅਤ ਆਦਮੀ ਜਦੋਂ ਤੁਹਾਡੀ ਲੜਾਈ ਹੋ ਗਈ ਨਾ ਇਹਨੇ ਕੋਸ਼ਿਸ਼ ਕਰਨਾ ਤੁਹਾਡਾ ਕੁੱਤਾ ਮਾਰ ਅੱਛਾ ਤੁਹਾਡੇ ਨਾਲ ਡਾਇਰੈਕਟ ਨਹੀਂ ਪੰਗਾ ਲੈਣਾ ਡਾਇਰੈਕਟ ਨਹੀਂ ਲੈਣਾ ਹਾਂ ਹਾਂ ਬਿੱਲੀ ਦੇ ਐਵੇਂ ਗਿੱਟਾ ਲਾ ਦੇਣਾ ਆਪਣਾ ਹਲਕਾ ਜਿਹਾ ਜ਼ਾਲਮ ਹੁੰਦਾ ਇੱਦਾਂ ਦਾ ਬੰਦਾ ਅੱਛਾ ਤੁਸੀਂ ਕਦੀ ਵੇਖਣਾ ਰਾਣਾ ਸਾਹਿਬ ਇੱਦਾਂ ਦੇ ਨਏ ਨਕਸ਼ਾ ਵਾਲਾ ਬੰਦਾ ਜਿਹੜਾ ਹੁੰਦਾ ਨਾ ਮੱਲੇ 'ਚ ਹੁੰਦਾ ਹਾਂ ਮੈਂ ਬੜੀ ਤੁਹਾਨੂੰ ਬਰੀਕ ਗੱਲ ਸੁਣਾਉਂ ਹਾਂ ਮੱਲੇ 'ਚ ਹੁੰਦਾ ਤੇ ਨਾਂ ਹੁੰਦਾ ਕੱਦਾ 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 ਹਾਂ ਕੁਛ ਵੀ ਨਹੀਂ ਕਿਸੇ ਖਾਤੇ ਵਾਲਾ ਨਾਂ ਹੀ ਨਹੀਂ ਹੁੰਦਾ ਤੇ ਕੱਦਾ ਕੰਮ ਤੇ ਨਹੀਂ ਜਾ ਰਿਹਾ ਤੇ ਔਰਤਾਂ 'ਚ ਮਸ਼ਹੂਰ ਆ ਔਰਤਾਂ 'ਚ ਬੰਦਿਆਂ 'ਚ ਨਹੀਂ ਹਾਂ ਵੀ ਰਹਿਣਾ ਹੀ ਮੱਲੇ 'ਚ ਹਾਂ ਔਰਤਾਂ ਔਰਤਾਂ ਨੂੰ ਤਹਫ਼ ਚਾਹੀਦਾ ਹੁੰਦਾ ਨਾ ਇੱਕ ਮਿੰਟ ਤੇਰਾ ਸਾਈਕਲ ਨਾ ਕੱਢੀ ਤਹਫ਼ ਚਾਹੀਦਾ ਮੈਂ ਕਿਹਾ ਇੱਕ ਮਿੰਟ ਤੇ ਕੱਦਾ ਹੈ ਤੇ ਔਰਤਾਂ 'ਚ ਮਸ਼ਹੂਰ ਔਰ ਔਰਤਾਂ 'ਚ ਕਿੱਦਾਂ ਮਸ਼ਹੂਰ ਆ ਕਿੱਦਾਂ ਕਿਸ ਗੱਲ 'ਚ ਮਸ਼ਹੂਰ ਕਿਸ ਗੱਲ 'ਚ ਵੀ ਇੱਕ ਬੱਚਾ ਰੋਣ ਮਾਂ ਨੇ ਦਿੱਤੇ 20 ਰੁਪਈਏ ਹਾਂ ਕਿਆ ਲਾ ਪੁੱਤਰ ਉੱਥੋਂ ਚੀਜ਼ ਲੈ ਹਾਂ ਮਸ਼ਕੂਕ ਜਿਹਾ ਨਾਮ ਬੰਦਾ ਹੁੰਦਾ ਇੱਦਾਂ ਹਾਂ ਹਾਂ ਐਵੇਂ ਕੋਈ ਅਤਬਾਰ ਨਹੀਂ ਆਉਣ ਡਿਆ ਹੁੰਦਾ ਹਾਂ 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 ਪਤਾ ਨਹੀਂ ਕਿਸ ਟਾਈਮ ਇਹਨੂੰ ਕੀ ਹੋ ਜਾਣਾ ਠੀਕ ਹੈ ਮੈਂ ਮਾਂ ਪਤਾ ਹੀ ਨਹੀਂ ਕਰਦੀ ਉਹ ਇਸ ਦਿਨ ਪਤਾ ਕਰਦੀ ਵੀ ਜਦੋਂ ਇਹਨੇ ਕਰਤੂਤਾਂ ਛੱਡੀਆਂ ਨਹੀਂ ਅੱਲਾ ਵਾਰਸ ਹੈ ਇਹਦਾ ਹੁਣ ਬੱਚੇ ਨੂੰ 20 ਰੁਪਈਏ ਦਿੱਤੇ ਬੱਚਾ ਗਿਆ ਦੁਕਾਨ ਤੇ ਹਾਂ ਵਾਪਸ ਰੋਂਦਾ ਆ ਰਿਹਾ ਅੱਛਾ ਕਿਉਂ ਉਹਨਕੇ ਬੱਚੇ ਪੈਸੇ ਉਹਨਕੇ ਪੈਸੇ ਹੈ ਨਹੀਂ ਖੋਲੇ ਕਿਸੇ ਨੇ ਹਾਂ ਤੂੰ ਨਾਲ ਦੀ ਕਹਿੰਦੇ ਨਹੀਂ ਬਾਜੀ ਇਹ ਰੋਂਦਾ ਕਿਉਂ ਆਉਣ ਡਿਆ ਕਹਿੰਦਾ ਨਹੀਂ ਕੋਈ ਕਿਸੇ ਨੇ 20 ਰੁਪਈਏ ਖੋਲੇ ਹਾਂ ਤੂੰ ਕਹਿੰਦੀ ਅੱਛਾ ਕਿਹੜੀ ਦੁਕਾਨ ਤੇ ਗਿਆ ਆ ਗਿਆ ਭੋਲੇ ਕੋ ਕਹਿੰਦੀ ਨਹੀਂ ਬਾਜੀ ਉੱਥੇ ਕੱਦਾ ਖੜਾ ਸੀ ਠੀਕ ਹੈ ਪੈ ਗਿਆ ਜੇ ਕਿਸੇ ਨੇ ਕਿਹਾ ਕਿ ਤੂੰ ਬਾਜੀ ਤੂੰ ਸਫੈਦੀ ਕਰਾਉਣੀ ਸੀ ਨਹੀਂ ਤੇਰੇ ਭਾਜੀ ਕੰਮ ਤੋਂ ਚਲ ਗਏ ਬੈੱਡ ਬਾਹਰ ਕਢਾਉਣਾ ਸੀ ਤੂੰ ਤਾਂ ਪਾਗਲ ਹੋਈ ਆ 20 ਰੁਪਈਏ ਕੱਦੇ ਨੂੰ ਦੇ ਉਹ ਕੱਢ ਦੇਗਾ ਬਾਹਰ ਹਾਂ
ਤੇ ਜੇ ਕੱਦੇ ਨੇ ਚੰਗਾ ਸੂਟ ਪਾਇਆ ਤਾਂ ਵੀ ਔਰਤਾਂ ਨੇ ਕਹਿਣਾ ਵੀ ਅੱਜ ਕੱਦਾ ਬੜਾ ਬਣ ਖੜ ਕੇ ਫਿਰਨ ਡਿਆ। ਹਾਂ ਵਾਹ, ਜਦ ਵੀ ਨਜ਼ਰ ਹੁੰਦਾ ਨਾ, ਜੇ ਜੇ ਮਿਹਨਤ ਕਰ ਲਈ ਆ ਸਬਜ਼ੀ ਲਾ ਲਈ ਤਾਂ ਵੀ ਇਹੀ ਕਹਿਣਾ ਹੈ ਨੀ ਬਾਜੀ ਪਤਾ ਲੱਗਾ ਜੀ ਅੱਜ ਕੱਦੇ ਨੇ ਸਬਜ਼ੀ ਲਾ ਲਈ। ਮਿਹਨਤ ਸਿਰ ਸਰਦਾਰੀ ਆ ਨਾ ਜੀ, ਕੋਈ ਵੀ ਆ ਯਾਨੀ ਮਸ਼ਕੂਕ ਆ ਹਰ ਗੱਲ ਦੇ ਵਿੱਚ। ਉਹ ਮੈਨੂੰ ਬੰਦਾ ਮਿਲ ਜੇ ਜਿਹਨੂੰ ਜਿਹਨੇ ਇਹਨੂੰ ਲਫ਼ਜ਼ ਦਿੱਤਾ ਮਸ਼ਕੂਕ ਵਾਲਾ, ਡਾਕੂ ਜੋ ਇਹਨਾਂ ਨੂੰ ਪੈ ਗਏ ਆ, ਲੁੱਟ ਕੇ ਨੀ ਲਗਾਏ, ਕਰੀਮਾਂ ਲੈ ਕੇ ਦੇ ਗਏ ਇਹਨਾਂ ਨੂੰ ਯਾਰ। ਚੰਗੇ ਮਾਂ ਪਿਓ ਦੀ ਔਲਾਦ ਉਹ ਸਨ, ਉਹਦੇ ਨਾਲ ਥੋੜਾ ਜਿਹਾ ਫਰਕ ਪਿਆ ਹੁਣ ਤੁਹਾਡੇ ਸਾਹਮਣੇ ਹੀ ਆ। ਮੈਂ ਝੂਠ ਬੋਲਦਾ ਵਾ? ਨਹੀਂ ਨਹੀਂ ਨਹੀਂ, ਇਹ ਤਾਂ ਕੁੱਤੇ ਵਾਂਗੂ ਮਿਓ ਮਿਓ ਕਰੀ ਜਾਣਾ ਲੈ ਉਹਦੀ ਵਜ੍ਹਾ। ਮੈਨੂੰ ਇਹ ਨੀ ਪਤਾ ਕੁੱਤੇ ਦੀ ਆਵਾਜ਼ ਕੀ, ਮਿਓ ਮਿਓ ਦੀ ਕੀ ਆਵਾਜ਼। ਹੁਣ ਤੁਸੀਂ ਇੱਥੋਂ ਹਿਸਾਬ ਲਾ ਲਓ ਇਹਦੀ ਅਕਲ ਕਿੰਨਾ ਕੁ ਕੰਮ ਕਰ। ਰਾਣਾ ਸਾਹਿਬ ਇਹਦੇ ਦੰਦ ਨੇ ਨਾ ਹੁਣ ਰਾਤ ਨੌ ਦਫ਼ਾ ਵੈਗਨ ਵੱਜੇ ਇੱਕ, ਆ ਦੰਦ ਪਹੁੰਚਾ ਦਿੰਦੇ ਹਨ। ਅੱਛਾ, ਇਹ ਬਾਹਰ ਬੰਦਾ ਜਿਹਨੂੰ ਖਾਨਦਾਨ ਨਾਲ ਤਾਲੁਕ ਹੋਵੇ, ਹਾਂਜੀ, ਇਸ ਤਰ੍ਹਾਂ ਕਿਸੇ ਦੀ ਦੰਦ ਛਿਕਣੀ ਨਹੀਂ ਕਰਨੀ ਚਾਹੀਦੀ। ਦੰਦ ਛਿਕਣੀ, ਮੈਂ ਇਹਦੀ ਸਿਰ ਛਿਕਣੀ ਕਰ ਸਕਦਾ? ਅਸੀਂ ਜਾਣੇ ਪੂਰੇ ਸਿਰ ਤੇ 350 ਵਾਲ ਆ, ਉਹ ਕਿਤੇ ਹਵਾ ਦੇ ਨਾਲ ਇੱਧਰ ਆਉਂਦੇ ਆ, ਉਹ ਐਂ ਕਰਕੇ ਲਿਆਉਂਦਾ ਜਿਵੇਂ ਸੁੱਤੇ ਪਏ ਦੀ ਬਾਂਹ ਨਹੀਂ ਆਉਂਦੀ ਅੱਜ ਕੱਲ੍ਹ। ਉਹ ਵੇਖ ਲਓ ਬੱਚੇ ਦੇ ਢਿੱਡ ਵਰਗਾ ਸਿਰ ਆ। ਇਹਨੂੰ ਕੁੱਤੇ ਨਹੀਂ ਪੈਂਦੇ। ਕਿਉਂ? ਸਾਨੂੰ ਕੁੱਤਾ ਪੈ ਜਾਂਦਾ, ਇਹਨੂੰ ਨਹੀਂ ਪੈਂਦਾ। ਹਾਂ, ਆਰਾਮ ਕਰਦੇ ਮਾਮੂ ਆ ਗਏ। ਹਾਂਜੀ, ਕੱਲ੍ਹ ਇਹਦੇ ਨਾਲ ਕੁੱਤਾ ਪਿਆ, ਤੂੰ ਲੇਟ ਹੋ ਗਿਆ, ਕਹਿੰਦਾ ਭਾਈ ਆਇਆ ਸੀ। ਮੈਂ ਕਿਹਾ ਚਲੋ ਫਿਰ ਪਏ ਰਹੋ। ਮੈਂ ਇਹਨਾਂ ਦੀ ਫੈਮਿਲੀ 'ਚ ਬੋਲਿਆ ਹੀ ਨਹੀਂ ਕਦੇ, ਸਾਨੂੰ ਜਿਗਰ ਆ ਵੈਸੇ ਇਹਨਾਂ ਦਾ। ਅੱਜ ਕੱਲ੍ਹ ਕੀ ਬਿਜ਼ਨਸ ਕੀ ਜੀ? ਕੁਛ ਵੀ ਨਹੀਂ ਜੀ, ਕੋਈ ਕੂੜਾ ਪਾਉਂਦੇ ਆ, ਫਟੀਆਂ ਏਦਾਂ ਲਾਉਂਦੇ ਤੇ ਫੈਲਾਂ ਲੈ ਕੇ ਜਾਣ ਡੇ। ਇਹਨਾਂ ਦੀ ਤੁਸੀਂ ਮੈਂਟਲੀ ਗੁਰਬਤ ਕਿਵੇਂ ਦੂਰ ਕਰੋਗੇ? ਹਾਲਾਂਕਿ ਤੁਸੀਂ ਅਖਬਾਰਾਂ ਮੀਡੀਆ ਸੋਸ਼ਲ ਮੀਡੀਆ ਦਾ ਦੌਰ ਆ। ਹਾਂਜੀ, ਸਾਡੀ ਕਮਰਸ਼ੀਅਲ ਚੱਲਦੀ ਹੈ। ਹਾਂਜੀ ਹਾਂਜੀ, ਸਾਡਾ ਜ਼ਾਫਰਾਂ ਦਾ ਕੰਮ ਆ, ਕਾਜੂਆਂ ਦਾ ਕੰਮ ਆ। ਤੁਹਾਡਾ ਜੀ? ਹਾਂ, ਤੇ ਨਹੀਂ ਲੋੜ ਦਿੰਦੇ ਮੁਲਾਜ਼ਮ ਇਹਨੇ ਕਾਜੂ ਆ ਆ ਜ਼ਾਫਰਾਂ ਆ। ਡਰਾਈ ਫਰੂਟ ਦਾ ਆਪਣਾ ਬਿਜ਼ਨਸ ਆ ਜੀ ਜੀ, ਉਧਰੋਂ ਅਫਗਾਨਿਸਤਾਨ ਸਮਰਕੰਦ ਬੁਖਾਰੇ ਤੋਂ ਉਧਰੋਂ ਆਉਂਦਾ ਜੀ ਜੀ, ਸਾਰਾ ਫਰੂਟ ਤੁਹਾਡਾ? ਲਓ, ਦਾਦ ਕੇ ਮੇਰੇ ਉੱਥੇ ਚਮਨ ਆ ਨਾ, ਚਮਨ ਚਮਨ ਮੰਗਦੇ ਉੱਥੇ ਨਾਲੇ, ਜੰਮਣ ਵਾਲੇ ਰੋਂਦੇ ਆ ਨਾਲੇ ਮੰਗਦੇ ਆ, ਰਹਿੰਦੇ ਲੈ ਦੁਆ ਮੰਗਦੇ ਆ, ਨਾਲੇ ਚੰਮਣ ਵਾਲੇ ਨੂੰ ਰੋਂਦੇ ਆ ਨਾਲੇ ਮੰਗਦੇ ਆ। ਅੱਛਾ ਅੱਛਾ ਅੱਛਾ, ਤੇ ਆਪਣਾ ਇੱਥੇ ਘਰ ਕਿੱਥੇ ਆ? ਘਰ ਘਰ ਇੱਥੇ ਸਾਡਾ ਜੀ ਬਾਬਾ, ਜਿੱਥੇ ਨੀਂਦ ਆ ਜਾਵੇ ਘਰ, ਜਿੱਥੇ ਨੀਂਦ ਆ ਜਾਵੇ ਆਓ ਘਰ ਆਏ। ਇਹਨੂੰ ਪਾਗਲ ਨਸਲ ਨੂੰ ਪੁੱਛੋ, ਅਸੀਂ ਨਸ਼ਈ ਆ ਵੀ ਜਿੱਥੇ ਅਸੀਂ ਓਂਗ ਆ ਗਏ ਅਸੀਂ ਉੱਥੇ ਸੌਂਗੇ। ਕੋਠੀ ਆਪਣੀ ਮੈਂ ਦੱਸਣਾ ਨਹੀਂ ਚਾਹੁੰਦਾ, ਇਹ ਫਿਰ ਲੋਕ ਆ ਕੇ ਪਰੇਸ਼ਾਨ ਕਰਦੇ ਆ। ਫਿਰ ਦੱਸਦੇ? ਮੈਂ ਨਹੀਂ ਦੱਸਣਾ, ਬਾਰਿਸ਼ ਨੂੰ ਕੋਠੀ ਰੁੜ ਕੇ ਕਿਤੇ ਗਈ। ਉਧਰ ਮਾਸਕੋ ਵਾਲੀ ਸਾਈਡ ਤੇ ਕੀ ਹੁੰਦਾ? ਹਾਂ, ਮਾਸਕੋ ਵਾਲੀ ਜ਼ਲਜ਼ਲੇ ਸੈਲਾਬ। ਹਾਂ ਸੈਲਾਬ, ਆਦੋ ਤੋਂ ਜਿੰਨੇ ਜਾਨਵਰ ਠੂਏ ਸ਼ੂਏ ਉਹ ਫੜ ਕੇ ਤੋਂ ਖਾਂਦੇ। ਮਾਸਕੋ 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 ਵੀ ਘਰ ਹੈ ਜੀ? ਜੀ ਜੀ, ਨਾਨਕੇ ਮੇਰੇ ਉੱਥੇ ਨੇ ਜੀ ਮਾਸਕੋ, ਦਰਖਤ ਰਹਿੰਦੇ ਉਹ ਜਦੋਂ ਕਿਤੇ ਮਤਲਬ ਬਰਫਬਾਰੀ ਜ਼ਿਆਦਾ ਹੁੰਦੀ ਹੈ, ਜ਼ਿਆਦਾ ਹੁੰਦੀ ਹੈ, ਕੂਲਿੰਗ ਬਹੁਤ ਜ਼ਿਆਦਾ ਹੁੰਦੀ ਹੈ, ਫਿਰ ਮਾਮੂ ਉਹ ਲੈ ਜਾਂਦੇ ਸਾਰਿਆਂ ਨੂੰ ਉੱਪਰ, ਉੱਧਰ ਜਾ ਕੇ ਧੌਣਾ ਲਾ ਦਿੰਦੇ। ਬਕਵਾਸ ਕਰਨਾ ਪਤਾ ਨਹੀਂ ਕਿੱਥੋਂ ਸਿੱਖ ਲਿਆ। ਅੱਛਾ, ਸਮਝ ਨਹੀਂ ਪਾ ਰਿਹਾ ਤੁਹਾਨੂੰ। ਅੱਛੀ ਕਦੀ ਅੱਛੀ ਲੌਬੀ 'ਚ ਬੈਠਾ ਹੋਵੇ ਤਾਂ ਪਤਾ ਚੱਲੇ। ਲੌਬੀ 'ਚ ਤੁਸੀਂ ਯਕੀਨ ਕਰੋ, ਇਹ ਅਕਸਰ ਮੈਂ ਇਹਨੂੰ ਦੇਖਿਆ ਜਿੱਥੇ ਪਾਣੀ ਵਾਲੀ ਟੈਂਕੀ ਨਹੀਂ ਹੁੰਦੀ ਮੁਹੱਲਿਆਂ 'ਚ ਗਰੀਬਾਂ ਦੇ। ਹਾਂਜੀ ਹਾਂਜੀ ਹਾਂਜੀ, ਉੱਥੇ ਬੈਠਾ ਜੂਆ ਖੇਲੇਗਾ, ਤਾਸ਼ ਖੇਲੇਗਾ, ਅੱਡਾ ਖੱਡਾ ਖੇਲੇਗਾ। ਆ ਮੈਨੂੰ ਇਹਨਾਂ ਕੋਲੋਂ ਪਤਾ ਲੱਗਿਆ ਵੀ ਅੱਡਾ ਖੱਡਾ ਵੀ ਕੋ ਹੁੰਦਾ। ਅੱਛਾ, ਤੁਹਾਡੀ ਗੇਮਾਂ ਹੋਰ ਨੇ ਜੀ? ਉਹ ਗੋਲਫ ਤੁਹਾਡੇ ਸਾਹਮਣੇ ਹੈ, ਗੇਮ ਹੋਰ ਹੈ, ਇਹਨਾਂ ਨੇ ਇਸ ਗੱਡਨ 'ਚ ਵੀ ਮਾਰਨੇ ਦੂਸਰੇ 'ਚ ਨਿਕਲਣਾ। ਇਹਨਾਂ ਦੀ ਗੇਮ ਇਹ, ਇਹਨਾਂ ਦੀ ਗੇਮ ਤੁਸੀਂ ਦੇਖ ਲਓ ਬੀਜਿੰਗ ਵਾਲੀ ਸਾਈਡ ਤੇ। ਅੱਛਾ, ਇਹਨਾਂ ਦੇ ਸਹੁਰੇ ਜਿਹੜੇ ਹੁੰਦੇ ਨਾ, ਉਹ ਚੰਗਾ ਕਿਉਂ ਸਮਝਦੇ ਆ? ਉਹ ਇਹਨਾਂ ਨੂੰ ਦਾਅ ਇਸ ਤੋਂ ਦਿੰਦੇ ਆ ਵੀ ਇਹ ਡੂੰਘੇ ਗੱਡਰ 'ਚ ਵੀ ਇਹ ਛਾਲ ਮਾਰ ਦਿੰਦੇ, ਤੇ ਵਿੱਚੋਂ ਕੋਈ ਨਾ ਕੋਈ ਮਗਰਾਟ ਲੈ ਲੈਂਦੀ ਜੁੱਤੀ, ਹੈ ਕੋਈ ਨਾ ਕੋਈ ਕੁੱਪੀ ਕੋਈ ਲੈ ਲੈਂਦੀ, ਉਹਨੂੰ ਕੋਈ ਚੀਜ਼ ਬਾਹਰ ਲੈ ਆਉਣੀ ਤੇ ਆ ਕੇ ਹੱਥ ਚੁੱਕਣਾ ਤੁਹਾਨੂੰ ਕਿਆ ਵੇਖੋ। ਕਹਿੰਦੇ ਰੋਟੀ ਖਾਂਦੇ ਪਸੀਨਾ ਉਹ ਹਿਸਾਬ ਕਰਦੇ ਐਂ ਕਰਕੇ, ਨਾਲੇ ਏਦਾਂ ਦਾ ਬੰਦਾ ਜ਼ਾਲਮ ਆ। ਆ ਹੁਣ ਵੇਖ ਲਓ ਤੁਸੀਂ ਇਹਨੇ ਪਸੀਨਾ ਸਾਫ਼ ਕਰਕੇ ਕੰਨ 'ਤੇ ਸੁੱਟਣਾ, ਬੰਦਾ ਬਣ ਜਾਣਾ ਐਂ ਕਰਕੇ, ਕਿੱਡਾ ਜ਼ਾਲਮ ਪਸੀਨਾ ਇਹਦਾ।
टायर बहुत आए रब का कहर ना कदों वापसी हुई थी तकरीबन जो बारिश पई है अजकल माशाला सवारी केड़ी केड़ी रखी जी कोई भी नहीं जी खोता घुमारा उन्होंने पार्टनरशिप करते हजार इट लिया के सीट दे अगो बचा देंगे इस गल अंदर ही रहने दो मैं कहना हाँ जी मसला यह है कि उहदा तालुक हैगा मस्कीन फैमिली नाल जी जी उन्होंने इन चीज़ों का नहीं पता जी अपने पांच चार जैट है तुहाडे जी जी माशाल्लाह की है जहाज जी अपने पाउडर पींदा खाला दा पींदा ये तो तबाह हो जाने हीरोइन पी पी के आईना जो फुल सोना खूबसूरत मॉडल मॉडल हाँ जिसे सिर ते रब्बा ब्याह चले जाता अच्छा हाँ वाह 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 इधर मुंह चो एक गल्ला अजनबी नहीं लगती है अजनबी हाँ जी वाह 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 भी बाजू कोल होता कपड़े बदल लिया किसी ने त्रास नहीं की क्यों उन्होंने पता नहीं लगा की करी जाते मैन उस इलाके काम ही कोई नहीं उस इलाके मनना ही नहीं एक होंगे ना शौर इधर मतलब ना सौ लगा सारा कुछ ला के सौ लाजमे सौ लगा राम टर्न बन गए तस्वीरें जो आया लिया मूह कि डका लगा जी कटता रहा धो के बाहर निकलिया मुलाकात है जी इन्होंने पहले इस तो पहले थिएटर दे बहुत पुराने आर्टिस्ट ने जी चौधरी कूड़ा अज भी प्यार रह गया जेड़ा होली चोली हो इलाके का इस तरह के कहा जाता इन्हों ने बहुत ही तरक्की की है खोता रेड़ी लै रही है खानदान चा ना है हां सलूट मार दे दरवाजे फॉर्च्यूनर खड़ी है खोता रेड़ी लै ली है बहदे इंजे जिम्मे फ्रूट दी है कूड़ा है अच्छा तुम देख रहे हो ना तो बहुत खूबसूरत लग रहे हो इन कहते हैं हकीकत शनासी तुझे ना नुकता लाना भूल गए नुकता लाना भूल गए खौफ कलमा पढ़ो तो डाई मान कमजोर होया
हाँ जो ये होया मां इहदी सूबेदार नहीं लग गई सी गवर्नमेंट वालों बढ़िया मतलब इन्हों फैसिलिटियां मिली माफी मंगो रिजल्ट सही नहीं हो गया कला 13 दिन तो यह नहीं पता लगा कुड़ी है कि मुंडा है दिन जाके पता लगा मुबारक हो जी। हाँ जी। खलो जो हजे मरा शाका कन्फर्म कर लो फिर 2 घंटे ले आए हाँ। फिर उन्होंने कहा बढ़िया लड्डू हाँ मैं ठहर जा फिर दादी ने आके मशवरा दिता मेरे प्यो नू कि इत्थे गड्डियां धोंदे आ उत्थे प्रेशर ते लै जाओ उन्होंने 2 महीने रखे आ फिर आ रिजल्ट आया हूँ ठीक है हालांकि बच्चा फिर मुंह ते जमण ते लोग बे औलाद नहीं होंगे बच्चे नहीं होंगे और ख्वाहिश मन हाँ मैंने कोई बच्चा ही दे दे चलो मैं पाल लवा हाँ जी जो होया है ना हाँ जी ये वाल साहब ने वो सऊदिया ही सी अच्छा उन्होंने कहा मेरे बच्चे की फोटो भेजो हाँ वो जो होया फोटो भेजी है ना हाँ वो सऊदिया तो भी अगे चल गया पाकिस्तान की करके मां ने कहनी वो कहनी सी रियाना हाँ। मेरे पुत्र नहीं है मेरे पुत्र दे रहे हाँ। चल उन्होंने दे दें हाँ। वो आ गई हाँ। जो इन वेख्या 5000 नाल लग गया कि भी इन पालो तुम ठीक है अल्लाह थोड़े नसीबे करे मैं कितने मंजे थले लगती जरूर अच्छा जल्द थोड़े अबू ने थानू उतो बारों आके पहली बार वेख्या तुरी अकल जाया हो गई2000 iPhone लेके आए सन कार्टन अच्छा वो फिर जेड़ा जेड़ा देखना है उन्होंने एक आईफोन दिता मतलब के खुश होके हां जी हां जी मतलब भी आ गया इस सिर सदका अपने पुत दा हां जी हां जी बदाम दे आटे दी रोटियां बनाईयां उते ज़ाफरान तूड़िया काली बदाम दे आटे दी बदाम दे आटे दी जी अरे क्या बात है ओ फिर सारे नु तकसीम कीता हां फिर काजू दा हलवा अखरोट हां अच्छा मेरे चंगा बंदियां को हां अमीरा बंदियां को बंदा जेड़ा काजू दा भी नु पता है ठीक है अखरोट दा भी पता है हालांकि सारी जिंदगी निशाना सही नहीं लगा है और किडे के करीब 100 करोड़ हों तो बची ने दिल दें तेरी जहांगीर सैकटरी है तू तो मित्री ना आदमी है थोड़ी तो गली के नुक्कर से चैरी का दरख्त लगा चैरी इलाके का बेहतरीन जड़ा हाई क्लास का फ्रूट बेर बहुत ही छाल मारी है तो शतूत होंगे गुरबत नूं अगर गुरबत ने प्यार कीता ना हाँ ते इहदे खानदान नूं वाह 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 निकली नहीं अज दे दिन तक हाँ थोड़े ते अबाउजदा सोने दे स्मगलर उह दौलत शाह दीआं चूहियां लै के मंगदे यार एडा तू रही फैमिली दा गल्लां करन दी तो कोई अर्ज नहीं हैगा गल्लां तू करी जा ओह कड़ा यकीन करना हाँ राणा साहब नूं पता ही है कि अल्लाह माफी देवे अच्छा नहीं थोड़ी बहनी दस दी है कि थोड़ा तालुक चित्र खाने वाला तितर असी खाने हैं तितर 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 तो कह रहा ना लेकिन मरे होने का क्योंकि जींदे इन्हां नूं भज दे ने हालांकि साड़ी फैमिली च ज्यादा तलौर इस्तेमाल करते हैं तलौर जी जी वाह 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 शाही मामला सारा सारा या तो लुकी छुपी गल होवे हाँ तुसी आओ उधर साडे लागे तुहानूं पता लग जाएगा अच्छा मैं हमेशा जिले तुसी आए तुहाडे शूज जिहड़े ने ओही रहे ज्यादा सी साद रहे सादगी पसंद आ सी हां हां
ਹਾਲਾਂਕਿ ਹਰ ਤਰ੍ਹਾਂ ਦੇ ਸ਼ੂਜ਼ ਲੇਕਿਨ ਇਹੀ ਪਾਣੇ ਸੀ। ਦੇਖੋ ਨਾ ਜਿਹੜੀ ਆਹ ਹੁਣ ਜੈਕਟ ਹੈ, ਹਾਂਜੀ ਇਹ ਜੈਕਟ ਜਿਹੜੀ ਹੈ ਤੁਹਾਨੂੰ ਰਵਾਜ ਨਹੀਂ ਇਹਨੂੰ ਬਟਨ ਦਾ ਆਇਆ ਇਹਦੀ ਜੈਕਟ ਵੀ ਸਿਰੀ ਸਿੱਟਣ ਜੋ ਟੁਰ ਗਿਆ ਡਰ ਗਿਆ ਕਿਤੇ ਸੁੱਤਾ ਆਪਣੇ ਖਾਨਦਾਨ ਕੋ ਅੱਛਾ ਤੇ ਸਿਰੀ ਸੁੱਟਣ ਟੁਰ ਪਿਆ ਤੇ ਸਿਰੀ ਇੰਨਾ ਕੁ ਨਾ ਕਰਨ ਲੱਗ ਪਈ। ਸਿਰੀ ਕਹਿੰਦੀ ਤੈਨੂੰ ਤੇਰੀ ਮਾਂ ਦੀ ਕਸਮ ਇੱਕ ਗੱਲ ਦੱਸ ਦੇ ਤੇਰੀ ਸਿਰੀ ਸਿੱਟਣ ਵਾਲੀ ਹੈ ਕਿ ਮੇਰੀ ਹੈ। ਵਾਹ ਇਹਦਾ ਮਤਲਬ ਆ ਕਿ ਭਾਈ ਕੰਮ ਜਿਹੜਾ ਚੜਿਆ ਇੱਧਰ ਹੈ ਜੀ। ਮੈਂ ਕਹਿੰਦਾ ਇੰਨਾ ਕਲਰ ਚੜਿਆ ਪਿਆ ਕੰਮ ਕੰਮ ਔਰ ਕਲਰ 'ਚ ਫਰਕ ਹੁੰਦਾ ਜਾਂ ਕਰਜ਼ਾ ਚੜਿਆ ਜਾਂ ਕਲਰ ਚੜਿਆ ਹੈ। ਤੁਹਾਡੀ ਬਹੁਤ ਪੁਰਾਣੀ ਲੱਗਦੀ ਇੱਕ ਦੂਸਰੇ ਦਾ ਹੈ ਨਾ ਜੀ ਜੀ ਤੁਹਾਡੀ ਹਾਂਜੀ ਹਾਂਜੀ ਮੈਂ ਉਦੋਂ ਸੈਕਿੰਡ ਈਅਰ 'ਚ ਸੀ ਕਾਲੇ ਇਲਮ 'ਚ ਜੰਗਲ ਚੋਡੀ ਹਰ ਗੱਲ ਨੂੰ ਪੁੱਠਾ ਕਿਉਂ ਲੈਂਦੇ ਭਾਜੀ ਮੈਂ ਸੱਚਾ ਆਦਮੀ ਮਤਲਬ ਪੂਰੇ 'ਚ ਅਮਾਨਤਾ ਇਹਨਾਂ ਦੀ ਫੈਮਿਲੀ 'ਚ ਰੱਖੀਆਂ ਜਾਂਦੀਆਂ ਐਡੇ ਇਮਾਨਦਾਰ। ਹਾਂਜੀ ਤੇ ਪੂਰੇ ਜ਼ਿਲ੍ਹੇ ਦੀ ਲਾਨਤ ਇਹਨਾਂ ਕੋਲ ਇਕੱਠੀ ਹੁੰਦੀ ਹੈ ਇਹਨੂੰ ਤੁਸੀਂ ਨਸੀਬ ਕਹਿ ਸਕਦੇ ਹੋ। ਜੇ ਬਾਹਰ ਬੰਦਾ ਜੇ ਤੇ ਲਾਨਤ ਵੀ ਨਹੀਂ ਪਾ ਸਕਦਾ ਕਿਉਂ ਮੈਂਬਰੀ ਫੁੱਲ ਆ ਭਾਜੀ ਉਹ ਉਲਟਾ ਇਹ ਹੁੰਦਾ ਵੀ ਕਿਤੇ ਚਿੱਟੇ ਅਗਲੇ ਦੇ ਵੀ ਨਾ ਪੈ ਜਾਵੇ। ਅੱਛਾ ਜਦੋਂ ਫਿਰ ਜ਼ਿਆਦਾ ਲਾਨਤ ਇਕੱਠੀ ਹੋ ਜਾਂਦੀ ਹੈ ਪਰੇਸ਼ਾਨੀ ਤਾਂ ਹੁੰਦੀ ਹੈ। ਹਾਂਜੀ ਹਾਂਜੀ ਫਿਰ ਇਹਨਾਂ ਨੂੰ ਇੱਕ ਦੋ ਜੀ ਸੱਦ ਲਈਦੇ ਆ। ਮੈਂ ਲਾਨਤ ਨੂੰ ਪੁੱਛਿਆ ਮੈਂ ਕਿਹਾ ਤੂੰ ਇੱਧਰ ਕਿਉਂ ਨਹੀਂ ਜਾਂਦੀ ਕਹਿੰਦੀ ਇਹਨਾਂ ਨੇ ਤਾਂ ਹੱਦ ਕੀਤੀ ਪਈ। ਹਾਂਜੀ ਸਾਡੇ ਹਿੱਸੇ ਵੀ ਕਹਿੰਦੀ ਇਹਨੇ ਮਾਰੇ। ਅੱਜ ਕੱਲ੍ਹ ਹੁਣ ਕੀ ਸ਼ੁਗਲ ਹੈ ਜੀ ਡਰਾਮੇ ਤੋਂ ਇਲਾਵਾ ਤੁਹਾਡਾ? ਇੱਕ ਬਾਂਦਰ ਆ ਬੱਕਰਾ ਆ ਇੱਕ ਬਾਂਦਰ ਆ ਇਹਨਾਂ ਕੋਲ ਇੱਕ ਬੱਕਰਾ ਆ ਹਾਂ ਇੱਕ ਕੁੱਤਾ ਆ ਹਾਂ ਅਤੇ ਡਿਬ ਡਿਬ ਤੁਸੀਂ ਕੀ ਸਮਝਦੇ ਹੋਰ ਵਾਪਟਾ ਇੱਕ ਕਲਰਕ ਆ ਨਹੀਂ ਉਹ ਗੁਰਾਂ ਦੀ ਗੁਫ਼ਤਗੂ ਤਾਂ ਬਹੁਤ ਮੁਦੱਬਰ ਆ ਉਹ ਤਾਂ ਕਿਸੇ ਨੇ ਸਿਖਾਈ ਹੈ ਕਿਉਂ ਕੋਲੋਂ ਬਕਵਾਸ ਕਰ ਰਿਹਾ ਜੀ ਇਹਦੇ ਨਾਲ ਹਕੀਕਤ ਦਾ ਕੋਈ ਤਾਲੁਕ ਨਹੀਂ। ਹਾਂ ਏਡਾ ਕੋਈ ਮਤਲਬ ਬਿਜ਼ਨਸ ਮਾਈਂਡ ਨਹੀਂ ਹੈਗਾ ਵਿਚਾਰਾ ਸੀਰੀਅਸ ਹੋਇਆ ਵੀ ਕਿੱਡਾ ਬੁਰਾ ਲੱਗਣ ਡਿਆ ਹੁਣ ਤੁਹਾਨੂੰ ਪਤਾ ਲੱਗ ਰਿਹਾ ਨਾ। ਹਾਂ ਹਾਂ ਅੱਛਾ ਤੁਹਾਡੀ ਗੱਲ ਨੂੰ ਹਰ ਨੂੰ ਨਾ ਇਗਨੋਰ ਕਰ ਰਹੇ ਉਹਦੀ ਵਜ੍ਹਾ ਕਦੀ ਮਤਲਬ ਅੱਛਿਆਂ 'ਚ ਬਹਿਣ ਦਾ ਇਤਫਾਕ ਹੀ ਨਹੀਂ ਹੋਇਆ ਮਤਲਬ ਘਰੋਂ ਨਿਕਲੇ ਲਾਰੀ ਅੱਡੇ ਉਹ ਜਿੰਨੇ ਉੱਥੇ ਕੋੜੇ ਮੰਗਦੇ ਆ ਹਾਂਜੀ ਉਹ ਇਹਨਾਂ ਦੇ ਇਹਨਾਂ ਦੇ ਅਸੀਂ ਉਹ ਕਰ ਵੀ ਆ ਦੋ ਦਫ਼ਾ ਇਹਨੂੰ ਮਿਲਿਆ ਅਤੇ ਨਾਲ ਹੀ ਮੇਣੇ ਮਾਰਨਾ ਪਿਆ ਦੋ ਦਫ਼ਾ ਮਿਲਿਆ ਮੈਨੂੰ ਕੋੜਾ ਬਣ ਕੇ ਮੰਗ ਰਿਹਾ ਮੈਂ ਕਿਹਾ ਕੀ ਹਾਲ ਹੈ ਅਤੇ ਨਾਲ ਹੀ ਉਹਨੂੰ ਤੁਹਾਨੂੰ ਮੇਣਾ ਦੇ ਦਿੱਤਾ ਸਿਰਫ ਬਕਵਾਸ ਹੈ ਮੈਂ ਅਕੈਡਮੀ 9:30 ਆਉਂਦਾ ਲਾਰੀ ਅੱਡੇ ਦਾ ਟਾਈਮ ਕਿੱਥੇ ਹੁੰਦਾ ਆਹੋ ਅਕੈਡਮੀ ਹਾਂਜੀ ਭਾਜੀ ਉੱਥੇ ਗੱਟਰ ਵੱਡਾ ਨਾ ਉਹ ਫਿਰ ਉੱਛਲ ਜਾਂਦਾ ਨਮਾਜ਼ੀ ਨਮਾਜ਼ਾਂ ਤੋਂ ਫਿਰ ਹਵਾਦਾਰ ਹੋ ਜਾਂਦਾ ਮੱਲੇਦਾਰ ਪਹਿਲਾਂ ਅਕੈਡਮੀ ਸਫਾਈ ਕਰਨੀ ਫਿਰ ਬਾਹਰ ਜਾਂਦਾ ਗੱਟਰ ਨਾਲੀਆਂ ਖੜੱਪੇ ਹੁਣ ਤੁਸੀਂ ਪਤਾ ਨਹੀਂ ਯਕੀਨ ਕਰਨਾ ਕਿ ਨਹੀਂ ਸਾਨੂੰ ਇਹਨਾਂ ਚੀਜ਼ਾਂ ਦਾ ਨਾ ਇਲਮ ਹੈ ਦੇਖੀਏ ਨਹੀਂ ਕਦੀ ਭਾਜੀ ਕੱਚਾ ਪਾਉਂਦੇ ਬਾਲਟੀ ਸਮੇਤ ਛਾਲ ਮਾਰ ਦਿੰਦੇ ਆ ਇਹ ਤਾਂ ਗੱਟਰ ਦੇ ਆਲੇ ਦੁਆਲੇ ਬਾਲਟੀ ਲੈ ਕੇ ਇੰਝ ਫਿਰਦੇ ਜਿਵੇਂ ਦੁੱਧ ਲੈਣ ਆਏ ਤੇਰਾ ਪਿਓ ਤੇ EFU 'ਚ ਏਰੀਆ ਮੈਨੇਜਰ EFU ਦੱਸ ਨਾ ਵੀ ਕਿਸੇ ਯਾਦ ਕੀਤੇ ਹੋਏ ਆ EFU ਹੈ ਹੀ ਨਹੀਂ ਇਹ ਹੈ ਕਿਤੇ EFU ਹੁਣ ਉਹਨੂੰ ਇਹ ਨਹੀਂ ਪਤਾ ਵੀ EFU ਕੀ ਹੁੰਦਾ ਇੰਸ਼ੋਰੈਂਸ ਕੰਪਨੀ ਹੈ ਬਹੁਤ ਵੱਡੀ ਨਹੀਂ ਪਤਾ ਨਾ ਮੈਨੂੰ ਦੇਖੋ EFU ਦਾ ਮੈਨੂੰ ਜਰਮਨ ਸ਼ੈਫਰਡ ਦਾ ਪਤਾ ਇਹ ਵੀ ਜਰਮਨ ਸ਼ੈਫਰਡ ਦਾ ਉਹਨੇ ਦੱਸਿਆ ਇਹਦੇ ਵਾਲਾ ਸਾਹਿਬ ਉੱਧਰ ਮੇਰੇ ਚਾਚੂ ਵੱਲ ਹੁੰਦੇ ਨਾ ਮੁਲਾਜ਼ਮਤ ਕਰਦੇ ਆ ਉਹਨਾਂ ਦੇ ਕੁੱਤੇ ਕੱਤ ਨਾਲ ਆਉਂਦੇ ਆ ਉਹ 8-10 ਨਸਲਾਂ ਦੇ ਰੱਖੇ ਨਾ ਕੁੱਤੇ ਅੱਛਾ ਉਹ 8-10 ਮੁਲਾਜ਼ਮ ਆ ਇਹਦੇ ਚਾਚੂ ਨੂੰ ਦਿੱਤਾ ਉਹ ਜਰਮਨ ਸ਼ੈਫਰਡ ਦਾ ਉਹ ਬਸ ਹਾਂਜੀ ਹਾਂਜੀ ਉਹ ਤੋਂ ਯਾਦ ਹੋ ਗਿਆ ਜਰਮਨ ਸ਼ੈਫਰਡ ਵੀ ਕੁੱਤਾ ਹੁੰਦਾ ਹਾਲਾਂਕਿ ਇਹਨਾਂ ਦੇ ਮਹੱਲੇ ਦੇ ਵਿੱਚ ਅਵਾਰਾ ਕੁੱਤੇ ਆ ਮੈਂ ਤੁਹਾਨੂੰ ਫੋਟੋ ਨਹੀਂ ਇਹਨਾਂ ਦਿਖਾਈ ਆਪਣੀ ਹਾਂ ਨਹੀਂ ਪਹਿਲਾਂ ਦਿਖਾਈ ਨਹੀਂ ਵੀ ਆ ਜਰਮਨ ਸ਼ੈਫਰਡ ਆ ਸੋਸ਼ਲ ਮੀਡੀਆ ਦਾ ਦੌਰ ਆ ਧੌਣਾ ਕੱਟ ਕੇ ਲਾਈ ਜਾਂਦੇ ਲੈ ਸੋਸ਼ਲ ਮੀਡੀਆ
अच्छा गल इंज हो रही है जिम्मे मैं किसी सनतकार नाल गल कर रहा हां कि मिलां ने स्पिनिंग मिलां हां जी हां जी ते आटे दीयां मिलां भी ने कलोनी भी कट रहे ने कट रहे ने जुबान नहीं अपनी कट रहे अच्छा तुहानू अच्छा नहीं लग रहा होना इहनां नाल बैठना जी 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 जाने जाणो तुसीं हां जी हां जी कोफ्त हो रही है मैं तुहाडे एक्सप्रेशन देख बहुत ज्यादा बहुत ज्यादा तुहानू कोफ्त हो रही है कि यार की मेरे कोल आके बह गया हुण तुसीं एयरपोर्ट ते छलियां छड़ी लैके चले जाओ उत्थे ते नहीं विकणियां हां नहीं उत्थे नहीं विकणियां ओहदा मिजाज हो रहा है हां उत्थे ते फास्ट फूड कोई अच्छा ब्रांड हुण जिन्हां दे इलाके दे विच अज भी आंदे अल्लाह दे नाते रोटी दे मौला दे नाते रोटी दे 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 हुण उस इलाके दी जंपा वाला मैं इहदे नाल की बहस करां तुसीं सुरीले भी हो मतलब सुर हैगी अल्लाह पाक जिन्हू जिदी जिंदगी च सुर आ जाए हाँ वो फिर मतलब अच्छा लेकिन ये है कि एक खान साहब का काम होता है गाउन बजाने वाले का लेकिन आई डोंट नो ये बीमारी है इधर बोड़ा निकलिया हाँ वो कहता आई डोंट नो भी जाने उगल गया किड्डा कमाड़ी फैमिली ना तल लगा जिथे अज भी फोड़े फिंसिया जदीद गल नहीं हो रही मैं अपने ना मैं मामू नू कॉल करांगा जी ओ तानू उथे बुलाणगी बीजिंग देखना जी उथे ऐसी कोई बीमारी नहीं है फोड़िया वाली पकंदर फोड़ा ते फलाण आ मैं तुहाडे कोल आया पतंदर दी गल करां जी तुहाडे नाल पतंदर फोड़ा ये फोड़ा मैं नहीं पता इस गल्लां दा भी एक चीज दा सानू इल्म ही नहीं मैं ओ ते खतरनाक आपने फोड़ा इहनां कोल मूल को के लगदा मैनूं लगदा ने दादा जी नूं शिकार दा शौक सी लिद ला के अग ला के भाफ लेंदे हुण देखो मैनूं नहीं शादी ਬਿੱਧ ਸੁਣਿਆ ਸੀ ਸਾਡੇ ਉੱਥੇ ਪਿੰਡਾਂ ਦੇ ਵਿੱਚ ਹਾਂਜੀ ਹਾਂਜੀ ਬਿੱਧ ਹਾਂਜੀ ਜਿਹਦੇ ਵਿੱਚ ਬਦਾਮ ਅਖਰੋਟ ਤੇ ਯੇ ਵੋ ਹੁੰਦੀਆਂ ਹਾਂਜੀ ਵਿਆਹਾਂ ਦੀ ਬਿੱਧ ਹਾਂਜੀ ਹਾਂਜੀ ਉਹ ਚੋਂ ਇਹਨਾਂ ਨੇ ਲਿੱਦ ਕੱਢ ਲਈ ਆ ਜਿਸ ਤਰ੍ਹਾਂ ਕਿ ਘੋੜੇ ਚੋਂ ਇਹਨਾਂ ਨੇ ਫੋੜਾ ਕੱਢ ਲਿਆ ਹਾਂ ਹਾਂ ਸਰਸਰੀ ਚੋਂ ਨਰਸਰੀ ਕੱਢ ਲਿਆ ਹਾਂ ਇਹ ਗੱਲਾਂ ਚੋਂ ਗੱਲਾਂ ਕੱਢਣ ਵਾਲੇ ਲੋਕ ਨੇ ਡਰਾਮਿਆਂ ਦਾ ਕੰਮ ਆ ਨਾ ਇਹਨਾਂ ਦਾ ਅਸਲ 'ਚ ਇਹ ਵੀ ਡਰਾਮਾ ਹੀ ਕਰ ਰਹੇ ਇਹਨਾਂ ਨੂੰ ਇਹਨਾਂ ਦਾ ਡਰਾਮਾ ਦਾ ਕੰਮ ਆ ਡਰੰਮ ਚੁੱਕਣਾ ਰੇੜੀ ਤੇ ਪਾਉਣਾ ਅੱਛਾ ਡਰੰਮ ਦਾ ਹਾਂ ਦਰਵਾਜ਼ਾ ਇੰਜ ਖੜਕਾਉਣਗੇ ਜਿਵੇਂ 900 ਲੈਣਾ ਹੈ ਫੋਨ ਆ ਰਿਹਾ ਜੀ ਕੋਈ ਹਾਂਜੀ ਹਾਂਜੀ ਬਿਜ਼ਨਸ ਦਾ ਜੀ ਹਾਂਜੀ ਕਾਰੋਬਾਰ ਦਾ ਸੁਣ ਲਓ ਹਾਂਜੀ ਮੈਂ ਬਸ ਉਹ ਨਾ ਉਹਨੂੰ ਕੋਈ ਸਰੀਆ ਬਸ ਉਹ ਥੋੜਾ ਜਿਹਾ ਉਹ ਸਰੀਆ ਗਵਾ ਦਿੱਤਾ ਮਸਲਾ ਬਣਾਇਆ ਸੀ ਹਾਂਜੀ ਹਾਂਜੀ ਮੈਂ ਆ ਰਿਹਾ ਜੀ ਉਹਨੂੰ ਕੋਈ ਸਰੀਆ ਗਵਾ ਦਿੱਤਾ ਕੋਈ ਜਹਾਜ਼ ਪਾਣੀ ਵਾਲਾ ਹਾਂਜੀ ਹਾਂਜੀ ਉਹ ਅੰਕਲ ਦਾ ਫੋਨ ਵੀ ਆਇਆ ਸੀ ਉਹਨਾਂ ਦਾ ਵੀ ਗੱਟਰ ਫਸਿਆ ਜੀ ਉਹ ਵਿੱਚ ਇਹਨਾਂ ਨੇ ਮਸਤ ਬਿਠਾਇਆ ਕੁੱਤੇ ਵਾਂਗੂ ਮਿਆਓ ਮਿਆਓ ਕਰੀ ਜਾਂਦਾ ਥੋੜ੍ਹਾ ਜੀ ਮੈਂ ਮਾਮਾ ਨੂੰ ਕਰਦਾ ਕਾਲ ਉਹ ਮੰਗਰਾਟ ਲੈ ਕੇ ਆਉਂਦੀ ਬੈਨਸ ਕਹੋ ਸਟੱਡੀ ਕਰ ਲਿਆ ਕੱਲ੍ਹ ਪੇਪਰ ਹੈ ਓਕੇ ਹਾਂ ਰੱਦੀ ਲੈਂਦੇ ਆ ਰੱਦੀ ਹਾਂ ਪੇਪਰ ਹੁੰਦੇ ਨੇ ਉਹ ਰੱਦੀ ਲੈਂਦੇ ਹੁਣ ਰੱਦੀ ਦਾ ਸਾਨੂੰ ਕੋਈ ਸਾਡੇ ਜ਼ਿਹਨ 'ਚ ਕੋਈ ਕੋਨਸੈਪਟ ਨਹੀਂ ਅਸਲ 'ਚ ਨਾ ਜਿਹੜੀ ਘੋੜੇ 'ਤੇ ਗੱਦੀ ਰੱਖੀ ਦੀ ਆ ਉਹ 'ਚੋਂ ਉਹਨਾਂ ਨੇ ਰੱਦੀ ਕੱਢੀ ਆ ਯਾਨੀ ਇਹਨਾਂ ਦੇ ਅਬਾਓ ਜਦਾਦ ਮੇਰੇ ਕਹਿੰਦੇ ਸ਼ਾਇਰ ਲੱਗਦੇ ਆ ਜਿਹਨਾਂ ਦਾ ਕਾਫੀ ਅਰਦੀਫ ਨਾਲ ਤਾਲੁਕ ਆ ਵਾਹ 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 ਇੱਦਾਂ ਦੇ ਨੀਮ ਜੇ ਪਾਗਲ ਹੁੰਦੇ ਆ ਘੋੜੇ ਦੀ ਜਿਹੜੀ ਗੱਦੀ ਹੁੰਦੀ ਉਹਨੂੰ ਸੁੰਘਣ ਡੇ ਜਾਂਦੇ ਆ ਅੱਜ ਕੱਲ੍ਹ ਅਕਾਊਂਟਸ ਕਿੱਥੇ ਕਿੱਥੇ ਨੇ ਬੈਂਕ ਅਕਾਊਂਟ ਤੁਹਾਡੇ ਡਕੇਟ ਜੀ ਤਬੀਅਤ ਹੈ ਇਹਦੀ ਮੈਂ ਤੁਹਾਨੂੰ ਵਟਸਐਪ ਕਰ ਦਿਆ ਅੱਛਾ ਵਟਸਐਪ ਕਰ ਦੇਵਾਂਗੇ ਅਕਾਊਂਟ ਨੰਬਰ ਕਿ ਇਸ ਬੰਦੇ ਦੇ ਸਾਹਮਣੇ ਨਹੀਂ ਦੱਸਣੇ ਵਾਹ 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 ਤੁਹਾਨੂੰ ਗੱਡੀਆਂ ਦਾ ਵੀ ਸ਼ੌਕ ਹੈ ਬਹੁਤ ਜ਼ਿਆਦਾ ਹਾਂਜੀ ਮਾਸ਼ਾਅੱਲਾ ਹਰ ਮਾਡਲ ਹਰ ਕੰਪਨੀ ਦੀ ਹਾਂਜੀ ਉਹ ਸਾਡੇ ਜਿਹੜੇ ਮਜ਼ਾਰੇ ਨਾ ਜਿਹੜੇ ਪਿੱਛੋਂ ਨੇ ਆ ਬਣ ਕੇ ਚਲਾਉਂਦੇ ਉਹ ਵੀ ਚਲਾ ਲੈਂਦੇ ਗੱਡੀ ਪਿੱਛੇ ਹੁੰਦੀ ਆਪ ਅੱਗੇ ਹੁੰਦੀ ਉਹ ਵੀ ਚਲਾ ਲੈਂਦੇ ਅੱਛਾ ਜੀ ਨਿੱਕੀ ਗੁਫ਼ਤਗੂ ਕਰੀ ਹੁਣ ਜਿੰਨਾ ਪਿੰਨ ਵਾਲੀ ਵੀ ਆ ਗਈ ਇਹਨੂੰ ਤੁਸੀਂ ਦਾਵਾ ਦਿੱਤੀ ਆ ਨਹੀਂ ਨਹੀਂ ਇਹ ਤਾਂ ਅਚਾਨਕ ਬੈਠੇ ਹੋਏ ਸੀ ਤੁਹਾਡੇ ਆਉਣ ਤੋਂ ਹਾਲਾਂਕਿ ਇਹ ਉਸ ਸਾਡੇ ਜਿਹੜੇ ਮਜ਼ਾਰੇ ਆ ਪਾਪਾ ਕੋ ਗਏ ਆਫਿਸ ਜੀ ਉਹਨਾਂ ਕਿਹਾ ਮਾਲ ਡੰਗਰ ਦਾ ਪੱਠਾ ਦਾਤਾ ਲਿਆਉਣਾ ਹੁੰਦਾ ਹਾਂਜੀ ਪਾਪਾ ਕਹਿੰਦੇ ਫਿਰ ਤੁਹਾਨੂੰ ਕਿਹੜੀ ਚੀਜ਼ ਕਨਵੈਂਸ ਕਿਹੜੀ ਕਿੱਡਾ ਬੁਰਾ ਲੱਗਾ ਪਾਪਾ ਨੂੰ ਹੁਣ ਇੱਕ ਚੀਜ਼ਾਂ ਤੁਹਾਡੀ ਫੈਮਿਲੀ 'ਚ ਚੱਲ ਹੀ ਨਹੀਂ ਰਹੀਆਂ ਬਾਹਰ ਬੰਦਾ ਜਿਹਦੇ ਨਾਲ ਅੰਦਰ ਨਾੜ ਹੀ ਨਹੀਂ ਕੱਚੇ ਹੋਣ ਵਾਲੀ ਜਾਂ ਤਾਂ ਆਪਰੇਸ਼ਨ ਨਾਲ ਕਢਾਈ ਹੈ ਜਾਂ ਅੱਲਾ ਨੇ ਇਹਨੂੰ ਦਿੱਤੀ ਨਹੀਂ ਹੈ
ਨਾੜ ਦਾ ਪਤਾ ਜੀ ਨਾੜ ਦਾ ਨਾ ਵੇਨ ਵੇਨ ਖੈਰ ਉਹਦਾ ਇੱਕ ਆਪਣਾ ਮਿਜ਼ਾਜ ਹੈ ਵਿਚਾਰੇ ਦੇ ਅਕਲ ਵੀ ਨਹੀਂ ਨਾ ਪੱਲੇ ਹੈਗੀ ਉਹ ਮਜ਼ਾਰੇ ਨੂੰ ਪਾਪਾ ਨੇ ਫਿਰ ਲੈ ਕੇ ਦਿੱਤੀ ਫੋਰਚੂਨਰ ਲੈਂਡ ਕਰੂਜ਼ਰ ਹਾਂਜੀ ਉਹਦੇ ਵਿੱਚ ਫਿਰ ਮਾਲ ਡੰਗਰ ਦਾ ਪੱਠਾ ਦਿੱਤਾ ਲਿਆ ਫਿਰ ਉਹ ਆਗ ਮਰੇ ਪੱਠੇ ਪੱਠੇ ਪੱਠਾ ਦਿੱਤਾ ਫਿਰ ਉਹਦੇ ਵਿੱਚ ਹੀ ਲੈਣਾ ਉਹਨਾਂ ਨੇ ਅੱਛਾ ਡੰਗਰਾਂ ਦੇ ਫੋਰਚੂਨਰ 'ਚ ਹਾਂਜੀ ਭਾਜੀ ਪੈਂਟਰ ਤੁਸੀਂ 10 ਰੁਪਏ ਦੇ ਖੋਤਾ ਰੇੜੀ ਦੇ ਪਿੱਛੇ ਫੋਰਚੂਨਰ ਰਖਾ ਦਿੱਤਾ ਤੁਹਾਨੂੰ ਕਿਹੜਾ ਕੋਈ ਗੜੀ ਲੱਗ ਜਾਣੀ 15-20 ਰੁਪਏ ਲੈਂਦਾ ਪੈਂਟਰ ਫੋਰਚੂਨਰ ਲਿਖਣ ਵਾਸਤੇ ਹਾਲਾਂਕਿ ਸਾਡੀ ਫੈਮਿਲੀ 'ਚ ਕੜੀ ਨੂੰ ਲਾਇਕ ਹੀ ਨਹੀਂ ਕਰਦੇ ਕੜੀ ਨੂੰ ਹਾਂਜੀ ਉਹ ਫਿਰ ਅੱਬੂ ਨੇ ਦੱਸਿਆ ਕਿ ਕੜੀ ਖਾਣ ਵਾਲੀ ਚੀਜ਼ ਹੈ ਲੈ ਸਾਰੀ ਜ਼ਿੰਦਗੀ ਉਹਨਾਂ ਗੁੱਡੀਆਂ 'ਚ ਉੱਡਦੇ ਰਹੇ ਮੈਨੂੰ ਕੀ ਪਤਾ ਹੁਣ ਬੁੱਢੀ ਕੀ ਹੁੰਦਾ ਤੇ ਜਵਾਨ ਕੀ ਹੁੰਦਾ ਖਾਣੇ 'ਚ ਕੀ ਪਸੰਦ ਹੈ ਅੱਜ ਕੱਲ੍ਹ ਤੁਹਾਨੂੰ ਜੋ ਉਹ ਦੇ ਦੇਣ ਜੀ ਕੌਣ ਦੇ ਦੇਣ ਅੱਜ ਜਿਹੜੇ ਹੁੰਦੇ ਆ ਕਹਿੰਦੇ ਪਰ ਪਰੇ ਦਿੰਦੇ ਆ ਪਰੇ ਹੋ ਜਾ ਤੇ ਇੰਨਾ ਕੁ ਫੜਨਾ ਇਹਨਾਂ ਨੂੰ ਪੂਰਾ ਅੰਦਰ ਹੱਥ ਵੀ ਨਹੀਂ ਜਾਣ ਦਿੰਦੇ ਵੀ ਵੀਰੇ ਪਰੇ ਤਾਂ ਰੱਖ ਦਿੰਦੇ ਆ ਫਲ ਨਹੀਂ ਤੇ ਬਾਹਰ ਬੰਦੇ ਜਿਹੜੇ 35 ਰੰਗ ਦੇ ਖਾਣੇ ਖਾਂਦੇ ਤੁਹਾਡਾ ਕੂੜਾ ਪਾਇਆ ਆਲੂ ਮਟਰ ਆ ਗਏ ਉਹਦਾ ਕੂੜਾ ਪਾਇਆ ਗੋਭੀ ਗੋਸ਼ਤ ਆ ਗਏ ਤੁਹਾਡਾ ਖਾਣਾ ਤੇ ਅੱਛੇ ਰੈਸਟੋਰੈਂਟ ਤੋਂ ਆਉਂਦਾ ਸੈਲਾਨੀ ਰੈਸਟੋਰੈਂਟ ਸਾਰੇ ਬਾਹਰ ਤੁਸੀਂ ਮੁੱਛਾਂ ਨੂੰ ਵੱਟਦੇ ਕਿੰਜ ਨਿਕਲਦੇ ਆ ਜਿਵੇਂ ਪਿਓ ਦਾਦੇ ਦੀ ਕਮਾਈ ਆ ਖਾਣੇ ਸਦਕਾ ਅੱਗੋਂ ਫਿਰ ਸ਼ਰਮਿੰਦਾ ਨਹੀਂ ਹੁੰਦੇ ਸੈਲਾਨੀ ਰੈਸਟੋਰੈਂਟ ਜਿਹੜੇ ਉਹ ਅੱਲਾ ਵਾਸਤੇ ਖੋਂਦੇ ਨੇ ਜਗ੍ਹਾ ਜਗ੍ਹਾ ਜਿਹਨਾਂ ਦੀ ਸਦਕਾ ਹੀ ਹੁੰਦਾ ਨਾ ਜੀ ਉਹਦੇ ਵਿੱਚ ਵੀ ਲੈਣ 'ਚ ਨਹੀਂ ਲੱਗ ਸਕਦੇ ਕਿਉਂ ਸਾਡੀ ਤੇਰਾ 'ਚ ਕੀ ਕੰਮ ਆ ਅੱਛਾ ਇਹ ਵੀ ਸ਼ਰਮਿੰਦਗੀ ਹੈ ਹਾਂ ਬਾਈ ਤੇਰਾ ਕੀ ਕੰਮ ਆ ਸੈਲਾਨੀ ਜਿਹਨਾਂ ਨੂੰ ਤੂੰ ਗੱਲ ਸੁਣਾ ਰਿਹਾ ਉਹਨਾਂ ਨੂੰ ਇਹ ਨਹੀਂ ਪਤਾ ਕਿ ਇਹਦਾ ਖਾਣਾ ਆਉਂਦਾ ਪੀਸੀ 'ਚੋਂ ਆਹਾ ਵਾਹ ਵਾਹ ਵਾਕੇ ਹੁਣ ਤੈਨੂੰ ਪੀਸੀ ਦਾ ਨਹੀਂ ਪਤਾ ਹੈ ਨਾਲ ਚਨੇ ਲੱਗਦੇ ਉਹਦੇ ਸਾਹਮਣੇ ਪੀਸੀ ਦੇ ਹਾਂ ਚੰਮਾ ਨਾਲ ਚੌਲਾਂ ਨਾਲ ਤੁਸੀਂ ਗਰੀਬ ਦੇ ਨਾਲ ਕਾਹਦੀ ਬਹਿਸ ਕਰੋਗੇ ਹਾਂਜੀ ਹਾਂਜੀ ਜਿਹੜੇ ਅੱਜ ਵੀ ਚਨਿਆਂ ਨੂੰ ਛੋਲੇ ਕਹਿੰਦੇ ਆ ਆਹਾ ਹਾ ਵਾਹ ਅਰੇ ਕੀ ਬਾਤ ਹੈ ਲਫਜ਼ੀ ਇਹ ਚਨਿਆਂ ਨੂੰ ਮਾਮੂ ਕਹਿੰਦੇ ਇਹਨਾਂ ਦੀ ਫੈਮਿਲੀ 'ਚ ਸਿਰਫ ਬਹਿਸ ਆ ਬਹਿਸ ਕਰਦੇ ਨੇ ਫਜ਼ੂਲ ਸਾਰੇ ਵਕੀਲ ਆ ਅੱਛਾ ਸਾਰੇ ਵਕੀਲ ਆ ਹਾਂ ਮਾਮੂ ਮੇਰਾ ਵਕੀਲ ਹੈ ਤਾਇਆ ਜੀ ਮੇਰੇ ਵਕੀਲ ਹੈ ਇਹਦੇ ਅੱਬੂ ਫਕੀਰ ਹੈ ਇਹਦੀ ਅੰਮੀ ਫਕੀਰ ਹੈ ਇਹਦਾ ਚਾਚਾ ਫਕੀਰ ਹੈ ਵਕੀਲ ਤੇ ਫਰੀ ਫਕੀਰ ਮੈਨੂੰ ਗੁੱਸਾ ਨਹੀਂ ਆ ਰਿਹਾ ਬਿਲਕੁਲ ਮੈਂ ਖੁਸ਼ ਹੋ ਰਿਹਾ ਕਿ ਇਹਨੂੰ ਵਕੀਲ ਕਹਿਣਾ ਆ ਗਿਆ ਵਰਨਾ ਸਾਰੀ ਜ਼ਿੰਦਗੀ ਵਕੀਲ ਹੀ ਕਿਹਾ ਵਕੀਲ ਹਾਂਜੀ ਹਾਂ ਹਾਂ ਵਕੀਲਾਂ ਵਾਲੀ ਗਲੀ ਹਾਂ ਫਲਾਣੇ ਵਕੀਲ ਨੇ ਕੇਸ ਲੜਿਆ ਜਦਕਿ ਸਾਡੀ ਫੈਮਿਲੀ ਦੇ ਵਿੱਚ ਇਹ ਗੁਫ਼ਤਗੂ ਹੈ ਨਹੀਂ ਨਹੀਂ ਤੁਸੀਂ ਤਰੀਕ ਪਟ ਕੇ ਇਹਦੀ ਫੈਮਿਲੀ ਗੁਫ਼ਤਗੂ ਕਿੰਜ ਦੀ ਹੈ ਇੱਕ ਦੂਸਰੇ ਕੋਲ ਡਰਦੇ ਰਹਿੰਦੇ ਤੁਸੀਂ ਸੁਣਿਆ ਅੱਜ ਕੱਲ੍ਹ ਚੈਰਿਟੀ ਵੀ ਬਹੁਤ ਕਰ ਰਹੇ ਹੋ ਅੱਲਾ ਵਾਸਤੇ ਲੋਕਾਂ ਨੂੰ ਪੈਸੇ ਪੂਸੇ ਮੈਂ ਦੱਸਣਾ ਨਹੀਂ ਚਾਹ ਰਿਹਾ ਫਗੁਨਾ ਹੁੰਦਾ ਉਹ ਸਾਡੀ ਨਮਾਜ਼ ਡਿਸਟਰਬ ਹੁੰਦੀ ਹੈ ਇਸ ਤਰ੍ਹਾਂ ਜਿੰਨੇ ਵੀ ਮੁਖੈਰ ਹਜ਼ਰਾਤ ਆ ਉਹ ਸਾਡੇ ਕੋਲ ਆ ਕੇ ਲੈਂਦੇ ਆ ਤਰਬੀਅਤ ਅੱਛਾ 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 ਕਿ ਅੱਲਾ ਦੀ ਰਾਹ 'ਤੇ ਕਿਵੇਂ ਦੇਣਾ ਵਾਹ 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 ਕਿੱਦਾਂ ਮੰਗਣਾ ਅੱਲਾ ਦੀ ਰਾਹ 'ਤੇ ਮੰਗਣਾ ਕਿੱਦਾਂ ਇਹ ਫਿਰ ਚੌਂਕੜੀ ਮਾਰਨੀ ਵੀ ਦੱਸਦੇ ਇਹਨੂੰ ਹਸਾਨ ਦਾ ਵੱਲ ਆਉਂਦਾ ਹੈ ਹਾਂਜੀ ਹਾਂਜੀ ਕੰਮ ਉਹਨਾਂ ਦਾ ਇੱਦਾਂ ਦਾ ਨਾ ਥੀਏਟਰ ਦਾ ਤੂੰ ਕੱਲ੍ਹ ਆਫਿਸ ਆਈ ਮੈਂ ਤੇਰਾ ਕਰਾਂਗਾ ਸਾਹਿਬ ਮੈਂ ਪਾਪਾ ਅੱਗੇ ਰਿਕੁਐਸਟ ਕਰਾਂਗਾ ਤੇਰੀ ਹਾਂ ਵੀ ਨਾਲ ਇਹਨਾਂ ਨੂੰ ਵੀ ਲੈ ਜਾ ਕਰੋ ਬਾਹਰ ਬੰਦਾ ਦੇਖਦੇ ਬੰਦਾ ਅੱਕ ਜਾਂਦਾ ਇਹਨਾਂ ਤੋਂ ਤੁਹਾਡਾ ਨਾਮ ਅਸਲਮ ਚਿੱਟਾ ਸਾਹਿਬ ਕਿੱਦਾਂ ਪਿਆ ਜੀ ਅਸਲ 'ਚ ਸਾਡੀ ਹੈਗੀ ਗੋਤ ਗੋਤ ਜਿਵੇਂ ਆਲਮ ਚੰਨਾ ਸੀ ਹਾਂਜੀ ਇਸੇ ਤਰ੍ਹਾਂ ਸਾਡੀ ਚਿੱਟਾ ਗੋਤ ਆ ਚਿੱਟਾ ਗੋਤ ਆ ਤੁਹਾਡੀ ਹਾਂਜੀ ਹਾਂਜੀ ਇਹਦਾ ਅਸਲ 'ਚ ਚਿੱਟਾ ਗੂ ਸੀ ਇਹਨਾਂ ਨੇ ਚਿੱਟਾ ਪਾ ਲਿਆ ਚਿੱਟਾ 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 ਹਾਂ ਚਿੱਟਾ ਹੀ ਪਾਤਾ ਤੂੰ ਅੱਛਾ ਅੱਛਾ ਉਹ ਗੋਤ ਇਹਨਾਂ ਦੀ ਅੱਛਾ ਅੱਛਾ ਅਸਲ 'ਚ ਨਾ ਇਹਨਾਂ ਦੇ ਦਾਦਾ ਜੀ ਸਨ ਤੋਤਲੇ ਉਹਨਾਂ ਕੋਲ ਚਿੱਟਾ ਨਹੀਂ ਕਿਹਾ ਜਾਂਦਾ ਸੀ ਉਹਦੀ ਵਜ੍ਹਾ ਨਾਲ ਉਹ ਮਤਲਬ ਉਹ ਤੋਂ ਹੀ ਟਿਕ ਗਿਆ ਕਿ ਪਤਾ ਨਹੀਂ ਚਿੱਟਾ ਅੱਛਾ ਇਹ ਸਾਡੇ ਜੱਦੀ ਪੁਸ਼ਤੀ ਮੰਗਤ ਆ ਇਹ ਹਾਂਜੀ ਹਾਂਜੀ ਇਹਨਾਂ ਦਾ ਹਸਾਉਣ ਦਾ ਭਾਂਡ ਪੁਣੇ ਦਾ ਨਿਜ਼ਾਮ ਆ ਖੇਖਨ ਕਰਦੇ ਆ ਨਾ ਕਰੀ ਜਾਣ ਖੇਖਨ ਹਾਂਜੀ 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 ਜੋਕਰ ਟਾਈਪ ਲੋਕ ਜੀ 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 ਬਾਂਡ ਖੇਖਨ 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 ਅਮੀਰਾਂ ਵਾਲੀ ਬੋਲੀ ਹੈ ਖੇਖਨ ਬਈ ਅਸੀਂ ਚੱਕਾ ਤੇ ਨਹੀਂ ਕਿਹਾ ਤੁਹਾਨੂੰ ਸ਼ਬਾਸ਼ ਸ਼ਰੀਫ ਨੂੰ ਕਿਹਾ ਵੀ ਇਹ ਖੇਖਨ ਕਰ ਰਹੇ ਹੈ ਹਾਂਜੀ ਵੱਡੇ ਬੰਦੇ ਤੇ ਛੇਟੇ ਆ ਅਸਲ 'ਚ ਮੈਨੂੰ ਇੱਦਾਂ ਲੱਗ ਰਿਹਾ ਕਿ ਸ਼ਾਇਦ ਜਿੱਦਾਂ ਦੇ ਲੋਕ ਹੁੰਦੇ ਤੁਸੀਂ ਗੁਫ਼ਤਗੂ ਉਦਾਂ ਦੀ ਕਰਦੇ ਨਾ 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 ਤੁਸੀਂ ਆਪ ਮਤਲਬ ਪੜ੍ਹੇ ਲਿਖੇ ਹੋ ਤੁਹਾਨੂੰ ਬੋਲੀ ਹੋਰ ਅੱਛਾ ਜੀ ਇਸ ਬੰਦੇ ਨੂੰ ਤੁਸੀਂ ਰੈੱਡ ਬੁੱਲ ਲੈਣ ਭੇਜੋ ਹਾਂ ਹੁਣ ਹਾਂ ਮੈਂ 1,00,000 ਰੁਪਏ ਤੁਹਾਨੂੰ ਇਨਾਮ ਦੇਵਾਂਗਾ ਹਾਂ
ਇਹਨੂੰ ਕੋਈ ਰੈੱਡ ਬੁੱਲ ਲੈ ਕੇ ਚਲ ਜਾਵੇ ਤੇ ਦੁਕਾਨ ਤੋਂ ਰੈੱਡ ਬੁੱਲ ਲਵੇ ਲੈ ਕੇ ਬਾਹਰ ਚਲ ਜਾਵੇ ਉਹਨਾਂ ਨੇ ਇਹਦੇ ਮਗਰ ਪੁਲਿਸ ਲਾ ਦੇਣੀ ਵੀ ਇਹ ਕੋਈ ਪੈਸੇ ਆਏ ਕਿੱਥੋਂ ਰਾਣੀ ਜੂਸ ਦਾ ਡੱਬਾ ਇਹਨਾਂ ਨੂੰ ਦੇ ਦੇ ਉਹ 'ਚ ਇਹਨਾਂ ਸਿਆਣੇ ਪੈਸੇ ਜੋੜਦੇ ਆ ਗੱਲਾਂ ਟੈਪ ਕਰਕੇ ਕਰਦੇ ਉਹਨਾਂ ਖੇਡਦੇ ਕਰਕੇ ਤੁਹਾਡੀ ਫੈਮਿਲੀ 'ਚ ਅੱਜ ਵੀ ਬਿਹਤਰੀਨ ਮਸ਼ਰੂਮ ਸ਼ਿਕੰਜਵੀ ਹੈ ਜੇ ਬਹੁਤੀ ਛਾਲ ਮਾਰੀਏ ਤਾਂ ਕੱਚੀ ਲੱਸੀ ਕਰ ਲੈਂਦੇ ਆ ਉਹਨੂੰ ਮਜ਼ੀਦ ਜ਼ਾਇਕੇਦਾਰ ਬਣਾਉਣਾ ਹੋਵੇ ਨਮਕ ਤੇਜ਼ ਕਰ ਲੈਂਦੇ ਆ ਸਾਲਿਆ ਗੱਲਾਂ ਵੱਧ ਵੱਧ ਕੇ ਇੰਜ ਕਰਦਾ ਜਿਵੇਂ ਸੇਠ ਹਬੀਬ ਦੇ ਘਰ ਨੌਕਰੀ ਕਰਦੀ ਤੇਰੀ ਫੈਮਿਲੀ ਵੀ ਕੁੱਕੜਾਂ ਨੇ ਪੰਜੇ ਪਕਾ ਇਹਦੇ ਪਿਓ ਨੂੰ ਖਾਧੇ ਨੇ ਡਰਦਾ ਹੀ ਰਿਹਾ ਸਾਰੀ ਜ਼ਿੰਦਗੀ ਪੰਜਾ ਕਦੇ ਇੰਜ ਪਿਆ ਸੀ ਉਹਨੂੰ ਕਿਹਾ ਕਦੇ ਮੇਰੇ ਮੂੰਹ ਮੈਂ ਆਇਆ ਨਾ ਮੁਰਗੀ ਲੈ ਕੇ ਜਾਵੇ ਫੇਰ ਪਰ ਕਿੱਡੇ ਕੁ ਮਾੜੇ ਹੋਣਗੇ ਕਿ ਕੁੱਕੜਾਂ ਦੇ ਪੰਜੇ ਵੀ ਖਾ ਰਹੇ ਆ ਮੈਂ ਇਹਦੇ ਮੂੰਹ ਸੁਣਿਆ ਇਹ ਵੀ ਖਾਈਦੇ ਆ ਤੁਹਾਨੂੰ ਨਹੀਂ ਪਤਾ ਸੋਲਾਂ ਸਾਲ ਪੁਰਾਣਾ ਗਟਰ ਕਿੱਥੇ ਫਲਾਣੇ ਇਲਾਕੇ ਚ ਸਰੀਆ ਲੈ ਕੇ ਜਾਂਦੇ ਦੋ ਜਣੇ ਉਹਨੂੰ ਚੁੱਕਦੇ ਉਹਦੇ ਵਿੱਚ ਮੂੰਹ ਦੇ ਕੇ ਭਾਫ ਲੈਂਦੇ ਸਟੀਮ ਲੈ ਕੇ ਆਪਣਾ ਸੀਨਾ ਖੋਲਦੇ ਬਹਿ ਜਾ ਸਾਲੇ ਐਡਾ ਤਿੱਬੀ ਮਾਲਜ ਭਾਫ ਲੈਂਦੇ ਆ ਐਡਾ ਤੂੰ ਪਕਵਾਨ ਤਬੀ ਏਦਾਂ ਮਾਲਕ ਉਹਨੂੰ ਸਟੀਮ ਕਰਦੇ ਆ ਹਾਂਜੀ ਦਾਦੀ ਤੇਰੀ ਅੱਜ ਵੀ ਮੰਗਦੀ ਆ ਲੈ ਲਿਆ ਭਲਾ ਲੈ ਲਿਆ ਭਲਾ ਜਦੋਂ ਅੱਛੇ ਬੰਦਿਆਂ 'ਚ ਬਹਿਣਾ ਪਹਿਲੇ ਉਹਨਾਂ ਨੂੰ ਵਾਚ ਕਰੋ ਜਦੋਂ ਉਹਨੇ ਅੱਛੇ ਬੰਦਿਆਂ 'ਚ ਬਹਿਣਾ ਇਹਨੂੰ ਕੱਢ ਦਿੰਦੇ ਪੰਜਾਬ ਵੀ ਅੱਛੇ ਬੰਦਿਆਂ ਵਾਲੇ ਤੋਂ ਨਿਕਲ ਅੱਛਾ ਅੱਜ ਕੱਲ੍ਹ ਪਰਸੋਂ ਸੁਣਿਆ ਸ਼ੋਪਿੰਗ ਕਰਨ ਗਏ ਸੀਗੇ ਹਾਂਜੀ ਉਹਨਾਂ ਨੇ ਦਰਵਾਜ਼ਾ ਨਹੀਂ ਦਿੱਤਾ ਉਹਨੂੰ ਕਹਿੰਦੇ ਜਿਹੜੇ ਕਰਨਾ ਇਹਨਾਂ ਨੇ ਸ਼ਾਪਰ ਖੋਲੀ ਪਿਆਜ਼ ਮਹਿੰਗਾ ਹੋਇਆ ਨਾ ਜੀ ਜੀ ਇਹਨਾਂ ਨੇ ਲਿਆ ਜੀ ਵੀ ਸਾਡੇ ਆਪਣੇ ਰਕਬੇ ਦਾ ਪਿਆਜ਼ ਆ ਅਸੀਂ ਕਿੱਥੋਂ ਲੈਣ ਜਾਣਾ ਹਾਂ ਉਹ ਜਿਹੜੇ ਸਾਡੇ ਉਹ ਵੱਡੇ ਮੁੰਡੇ ਦਾ ਨਾਂ ਰਕਬਾ ਆ ਉਹ ਰਕਬੇ ਪਿਆਜ਼ ਕਿੱਥੇ ਆ ਉਹ ਕਹਿੰਦੇ ਗੰਡਾ ਇੱਕ ਪਿਆ ਗੰਡਾ ਕਹਿੰਦੇ ਗੰਡਾ ਇਹਨੇ ਤਰੱਕੀ ਕੀਤੀ ਪਿਆਜ਼ ਕਹਿੰਦੇ ਹਾਲਾਂਕਿ ਗੰਡਾ ਸਿੰਘ ਸਾਡਾ ਰਕਬਾ ਹੈ ਹਾਂ ਗੰਡਾ ਹਾਲਾਂਕਿ ਸਾਨੂੰ ਕੋਈ ਬਲਾ ਪੈ ਜਾਵੇ ਕੋਈ ਗੱਲ ਪੈ ਜਾਵੇ ਨਾ ਤੇ ਅਸੀਂ ਰੋਟੀ 'ਤੇ ਗੰਡਾ ਰੱਖ ਕੇ ਅਤੇ ਦਿੰਦੇ ਹਾਂ ਵੀ ਇਹ ਗਾਇਬ ਹੋ ਜਾਣਾ ਹਾਂ ਹਾਂ ਠੀਕ ਹੈ ਕਿ ਨਹੀਂ ਸਾਡੇ ਗੰਡਾ ਇਸ ਕੰਮ ਆਉਂਦਾ ਹਾਂ ਵੀ ਅਸੀਂ ਇਹਦਾ ਬੰਦਾ ਗਾਇਬ ਕਰਨਾ ਨਾ ਅਸੀਂ ਰੋਟੀ 'ਤੇ ਗੰਡਾ ਰੱਖ ਕੇ ਕਿਸੇ ਨੂੰ ਦੇ ਦਿੰਦਾ ਇਹ ਗਾਇਬ ਹੋ ਜਾਂਦਾ ਹਾਂ ਤੁਹਾਨੂੰ ਇਹਨਾਂ ਚੀਜ਼ਾਂ ਦਾ ਕਿਹਨੇ ਦੱਸਿਆ ਰਹਿਸ਼ ਤੁਹਾਡੀ ਕਬਰਸਤਾਨ 'ਚ ਮੁਰਦੇ 'ਤੇ ਲਾ ਕੇ ਕਫਨ ਵੇਚ ਕੇ ਤੁਸੀਂ ਆਪਣੇ ਕੁੜਤੇ ਸਵਾਉਂਦੇ ਆ ਫਿਰ ਕਹਿੰਦੇ ਇਹ ਦਾਦਕਿਆਂ ਲਵਾਇਆ ਸੀਗਾ ਕੁੜਤਾ ਅਤੇ ਫਿਰ ਇਹ ਤੁਹਾਡੇ ਲਾਭ ਨਹੀਂ ਸਕਦੇ ਤੁਹਾਡੇ ਆਲੇ ਦੁਆਲੇ ਲੱਕੜਾਂ ਹੀ ਇੰਝ ਲਾਈਆਂ ਜਿਵੇਂ ਸ਼ਹਿਦ ਕੱਢਣ ਡਏ ਵੀ ਜਿਹਨੂੰ ਸ਼ਹਿਦ ਨਹੀਂ ਕਹਿਣਾ ਆ ਰਿਹਾ ਸ਼ਾਇਦ ਉਹ ਕਿੱਡਾ ਕੁ ਖਾਂਦੀ ਪੀਂਦੀ ਫੈਮਿਲੀ ਦਾ ਹੋਵੇਗਾ ਹਾਂ ਤੁਹਾਡਾ ਅੰਦਾਜ਼ਾ ਕੀ ਇਹਨਾਂ ਦਾ ਤਾਲੁੱਕ ਕਿਹੜੀ ਫੈਮਿਲੀ ਨਾਲ ਹੈ ਉਹ ਕਹਿਣਾ ਨਹੀਂ ਆਉਣਾ ਇਹਨਾਂ ਤੋਂ ਸ਼ੁਰੂ ਹੋਈ ਹੈ ਅਤੇ ਇਹਨਾਂ ਦੀ ਖਤਮ ਆ ਅੱਛਾ ਦੁਨੀਆਂ 'ਤੇ ਹੋਰ ਕੋਈ ਐਸੀ ਫੈਮਿਲੀ ਨਹੀਂ ਅੱਛਾ ਹਾਂਜੀ ਇਹਦਾ ਨਾ ਬੰਦਾ ਨਾ ਫੁੱਲ ਤਿਆਰ ਹੋ ਗਿਆ ਹੋਵੇ ਨਾ ਕੱਪੜੇ ਨਵੇਂ ਪਰਫਿਊਮ ਜੀ ਉਹ ਵੀ ਫੁੱਲ ਸਿਰ ਧੜਦਾ ਤਿਆਰ ਅਤੇ 3 ਘੰਟੇ ਹੋ ਕੇ ਤਿਆਰ ਹੋ ਰਿਹਾ ਅਤੇ ਮੈਂ ਵਿਆਹ ਚੱਲਾਂ ਬਰਾਤ ਨਾਲ ਅਤੇ ਦੋਸਤ ਦੇਖ ਕੇ ਫਿਰ ਇਹੀ ਕਹਿੰਦੇ ਆ ਉਹ ਤੂੰ ਜਾਣਾ ਨਹੀਂ ਉਹ ਚਲੋ ਚੱਲ ਉਹ ਤੇ ਸੋਹੇਬ ਨਾ ਮੇਰੀ ਮਤਲਬ ਫਰੈਂਕਨੈਸ ਆ ਉਹ ਇਸ ਤਰ੍ਹਾਂ ਦੇ ਜੁਮਲਾ ਬਾਜ਼ਮੀ ਨਾ ਕਰਦਾ ਰਹਿੰਦਾ ਸੋਹੇਬ ਲਫ਼ਜ਼ ਆਇਆ ਜੀ ਉਹ ਤੁਹਾਡੀਆਂ ਫੈਮਿਲੀ 'ਚ ਜ਼ਿਆਦਾ ਆ ਸੇਬ ਚੱਲਦਾ ਸੋਹੇਬ ਨਾਮ ਆ ਤੁਹਾਡੇ ਛਾਨਾ ਫੀਨਾ ਤੁੱਤਾ ਇਸ ਤਰ੍ਹਾਂ ਦੇ ਨਾਮ ਆ ਚਲੋ ਬਹਿਸ ਹੀ ਕਰਨੀ ਸਿੱਖੀ ਹੈ ਤੁਹਾਨੂੰ ਤਮੀਜ਼ ਨਹੀਂ ਲਫ਼ਜ਼ਾਂ ਦੀ ਸਕੂਲ ਅੱਗੋਂ ਤਾਂ ਤੁਸੀਂ ਥਾਣਾ ਸਮਝ ਕੇ ਨਹੀਂ ਲੰਘਦੇ ਕਿ ਪਤਾ ਨਹੀਂ ਸਾਨੂੰ ਕਿਹਾ ਹੀ ਨਾ ਦੇ ਉਹ ਯਾਰ ਪੜ ਜਾਓ ਪੜ ਜਾਓ ਵਾਹ ਵੀ ਕੱਟੇ ਨਾਲ ਮੰਜੀਡਾ ਹੀ ਹੈ ਕੱਟੇ ਦੇ ਨਾਲ ਮੰਜੀਡਾ ਹੀ ਹੈ ਹਾਂ ਕੱਟਾ ਮੂੰਹ ਮਾਰੀ ਜਾਂਦਾ ਉਹਨੂੰ ਕਹਿੰਦਾ ਬਸ਼ੀਰਾ ਨਾ ਕਰਿਆ ਕਰਨਾ
ਮੈਨੂੰ ਭੰਗ ਵਾਲੇ ਪਕੌੜੇ ਕਿਸੇ ਨੇ ਖਿਲਾਤੇ ਸੀ, ਨਸ਼ੇ 'ਚ ਨਹੀਂ ਪਤਾ ਲੱਗਿਆ, ਮੈਂ ਡੇਰੇ 'ਚ ਸੌਂ ਗਿਆ। ਅੱਛਾ, ਉਦੋਂ 15 ਟਰੰਕ ਆ ਵੀ ਤੂੰ ਸਾਲਿਆ ਜਾਦੂਗਰ ਦਾ ਘਰ ਆ ਤੇਰਾ, ਮੰਜੀ ਤਾਂ ਮੰਜੀ ਰੱਖੀ ਇੰਗਲੈਂਡ ਦਾ ਕਬਰਸਤਾਨ ਇਕੱਲੇ ਨੇ ਬਣਾਇਆ। ਮੈਨੂੰ ਪਿਛਲੇ ਦਿਨਾਂ 'ਚ ਨਾ ਸ਼ੱਕ ਪੈ ਗਿਆ ਕਿ ਪਤਾ ਨਹੀਂ ਅੱਲਾ ਪਾਕ ਨੇ ਨਾ ਦਿਨ ਫੇਰਤੇ, ਰੋਜ਼ ਹੀ ਨਵਾਂ ਸਾਬਣ, ਰੋਜ਼ ਹੀ ਨਵਾਂ ਸਾਬਣ। ਉਹ ਮੈਨੂੰ ਫਿਰ ਮੇਰੀ ਮੰਮਾ ਨੇ ਦੱਸਿਆ, ਕਹਿੰਦੇ ਇਹਨਾਂ ਦਾ ਪਿਓ ਨਾ ਮੁਰਦੇ ਨਾਲ ਆਉਂਦਾ, ਉਹ ਜਿਹੜਾ ਸਾਬਣ ਮੁਰਦੇ ਨਾਲ ਆਉਂਦੇ ਇਹਨੂੰ ਦੇ ਦਿੰਦੇ ਆ। ਮੈਂ ਕਿਹਾ ਅੱਛਾ, ਤਾਂ ਹੀ ਨਵਾਂ ਸਾਬਣ ਰੋਜ਼ ਇਸਤੇਮਾਲ ਕਰਦੇ ਆ। ਅਤੇ ਇੱਧਰ ਮਤਲਬ ਓਏ ਮੁਰਦੇ ਨੂੰ ਹੱਥ ਨਾ ਲਾਏ ਤੂੰ, ਤੇਰਾ ਜਾਇਦ ਨਹੀਂ ਹੈਗਾ ਉਧਰ, ਚੱਲ ਜਾ ਪਰੇ, ਤੇਰੀ ਆਪਣੀ ਮੈਲ ਨੂੰ ਲਿਥਣ ਲਈ। ਵੈਸੇ ਮਰਹੂ ਮਾਰ ਗਏ ਨੇ ਨਕਸ਼ਾ। ਅੱਛਾ, ਇੱਧਰ ਮਤਲਬ ਤਾਜ਼ਾ ਮਰਿਆ ਹੋਵੇ ਤੂੰ, ਔਰ ਤਾਂ ਮੂੰਹ ਦੇ ਕੇ ਪਰੇ ਕੀ ਕਹਿਣੀ ਹੋਏ, ਇੱਕ ਖਬ ਨਹੀਂ ਕਦੋਂ ਦਾ ਮਰਿਆ। ਕੀ ਗੱਲ, ਉਧਰ ਸਾਡੇ ਮਾਸਕੋ ਹੈਗੀ ਹੈ ਜ਼ਿਆਦਾ ਠੰਡ, ਉਹਦੀ ਵਜ੍ਹਾ ਨਾਲ ਸਕਿਨ ਦਾ ਮਸਲਾ ਬਣ ਜਾਂਦਾ ਮਾਸਕੋ। ਹਾਂਜੀ ਹਾਂਜੀ, ਹੁਣ ਪਿਛਲੇ ਦਿਨਾਂ 'ਚ ਅਮੈਰੀਕਾ ਦੇ ਵਿੱਚ ਉੱਧਰ ਮੈਂ ਗਿਆ ਨਾ ਦਾਦਕਿਆਂ ਵੱਲ, ਅਤੇ ਉਹ ਕੁੱਤੇ ਸਾੜ ਕੇ ਵਾਸਤੇ ਰੱਖੇ, ਸੀਖਾਂ ਦੇ ਵਿੱਚ ਕੁੱਤੇ ਪਾ ਕੇ ਨਾ ਸਾੜ ਕੇ ਰੱਖੇ, ਅਤੇ ਉਹ ਖਾ ਰਿਹਾ ਲਾਲ, ਅੱਜ ਤਾਂ ਬੱਕਰੇ ਹੁੰਦੇ ਨੇ ਇਹਨਾਂ ਦੇ ਕੁੱਤੇ। ਜਰਮਨ ਸ਼ਬਦ ਪਿਛਲੀ ਕੁਰਬਾਨੀ ਦਾ ਗੋਸ਼ਤ ਵੀ ਅੱਜ ਵੀ ਤੁਸੀਂ ਧਾਗਿਆਂ 'ਚ ਪਰੋ ਕੇ ਰੱਖਿਆ, ਏਡਾ ਤੁਰ ਰਹੀਸ। ਤੁਹਾਡਾ ਮੇਰੇ ਖਿਆਲ ਫੋਨ ਆਇਆ, ਤੁਸੀਂ ਜਾਣਾ ਜੀ ਕਿਤੇ? ਜੀ ਜੀ, ਸ਼ੁਕਰੀਆ ਤੁਹਾਡਾ, ਤੁਸੀਂ ਟਾਈਮ ਦਿੱਤਾ। ਮੀਟਿੰਗ ਹੈ ਕੋਈ? ਹਾਂਜੀ ਹਾਂਜੀ ਜੀ ਜੀ। ਆ ਪਤਾ ਕੀ ਗੱਲ, ਸਵੇਰੇ ਇਹਨਾਂ ਨੇ 5 ਵਜੇ ਹਾਜ਼ਰੀ ਵੀ ਲੱਗਦੀ ਹੈ। ਅੱਛਾ, ਘੰਟਾ ਘਰ। ਅੱਛਾ, ਉਹ ਜਦੋਂ ਜਾਂਦੇ ਨਾ ਸਾਰੇ ਅਸੀਂ ਉੱਥੇ ਸਕੂਲ, ਜੀ ਜੀ, ਉਹ ਫਿਰ ਦਾਦੇ ਬੂ ਨੂੰ ਦੱਸ ਕੇ ਜਾਈਦਾ, ਉਹ ਫਿਰ ਵੀ ਮੇਰਾ ਉਹ ਇਲਾਕਾ ਆ, ਉਹਦਾ ਉਹ ਇਲਾਕਾ ਹੈ, ਕੋਈ ਬੀਕਨ ਹਸਪਤਾਲ ਦਾ, ਕੋਈ ਉੱਥੇ ਮਤਲਬ ਪਾਕਿਸਤਾਨ ਮਾਡਲ, ਕੋਈ ਡੀ ਪੀ ਐਸ, ਜਿਹਨੇ ਜਿਹਨੇ ਜਿੱਥੇ ਜਿੱਥੇ ਜਾਣਾ, ਫਿਰ ਉਸ ਜਾਣਾ, ਫਿਰ ਉੱਥੇ ਉੱਥੇ ਕੂੜਾ ਤਾਂ ਪਾਉਣਾ ਹੀ। ਫੀਸ ਜਮਾ ਕੂੜਾ ਕੀ ਹੁੰਦਾ ਹੈ, ਇਹ ਨਹੀਂ ਮੈਨੂੰ ਪਤਾ। ਕੂੜਾ ਜੀ ਇਹ ਤੋਂ ਵੱਡਾ ਹੈ, ਸ਼ਾਹਜ਼ੇਬ ਨੂੰ ਕੂੜਾ ਤਾਂ ਨਹੀਂ ਕਹਿੰਦੇ, ਸ਼ਾਹਜ਼ੇਬ ਉਹਦਾ ਨਾਮ, ਸ਼ਾਹਜ਼ੋਰ ਹੀ ਹੈ, ਜਦੋਂ ਆਪਣੀ ਮਰਜ਼ੀ ਨਾਲ ਪਾਉਂਦਾ, ਕਦੀ ਉਹ ਨਹੀਂ ਪਾਉਂਦਾ। ਖੈਰ, ਬਾਰ ਬਾਰ ਮਾਮਾ ਫੋਨ ਕਰ ਰਿਹਾ। ਤੁਹਾਡੀ ਫਲਾਈਟ ਹੈ ਸਵੇਰੇ 6 ਵਜੇ? ਜੀ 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 ਜੀ। ਕਿਹੜੇ ਮੁਲਕ ਜਾ ਰਹੇ ਹੋ ਜੀ? ਜਾਣਾ ਤੇ ਹੁਣ ਮੈਂ ਜਿਸ ਤਰ੍ਹਾਂ ਮਾਮਾ ਕਹਿਣਗੇ, ਸ਼ਾਇਦ ਮੈਨੂੰ ਬੀਜਿੰਗ ਜਾਣਾ ਪਵੇ। ਬੀਜਿੰਗ? ਜੀ ਹਾਂ, ਉੱਥੇ ਫਾਂਸੀ ਲਾਉਂਦੇ 9:13 ਦੀ। ਫਾਂਸੀ ਮੀਨਸ? ਫਾਂਸੀ ਉਹ ਕਲਾ ਕਮਾ ਜਿਸੇ ਕਹਿੰਦੇ, ਕਲਾ ਕਮਾ। ਓ ਸੋਰੀ, ਇੱਕ ਚੀਜ਼ ਦਾ ਮੈਨੂੰ ਪਤਾ ਨਹੀਂ, ਮੈਂ ਬਹਿਸ ਨਹੀਂ ਕਰ ਸਕਦਾ। ਬਿਲਕੁਲ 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 ਬਿਲਕੁਲ, ਥੈਂਕ ਯੂ ਵੈਰੀ ਮਚ ਸਰ, ਤੁਸੀਂ ਟਾਈਮ ਦਿੱਤਾ। ਅੱਲਾ ਪਾਕ ਤੁਹਾਨੂੰ ਸਲਾਮਤ ਰੱਖੇ ਜੀ, ਨੈਕਸਟ ਫਿਰ ਮੈਂ ਤੁਹਾਨੂੰ ਉੱਥੇ ਜਾ ਕੇ ਕਾਲ ਕਰਾਂਗਾ। ਬੀਜਿੰਗ ਜੀ? ਜੀ ਉੱਥੇ ਜੀ, ਉੱਥੇ ਉੱਥੇ ਜਾ ਕੇ ਕਾਲ ਕਰਾਂਗਾ। ਇਸ ਤਰ੍ਹਾਂ ਦੇ ਬੰਦੇ ਨਾ ਸਿਰਫ ਮੁਹੱਲੇ 'ਚ ਦੁਆ ਵਾਸਤੇ ਰੱਖੇ ਹੁੰਦੇ, ਮਸਤ ਜਾਂਦੇ, 2-5 ਰੁਪਏ 4 ਰੁਪਏ ਦੇ ਦਿੰਦੇ ਆ, ਅਤੇ ਫਿਰ ਬੈਠੇ ਨਾਰਾ ਲਾਉਂਦੇ ਹੁੰਦੇ, ਪਤਾ ਲੱਗਾ ਕੀ ਕਾਰੋਬਾਰ ਹੈ ਯਾਰ।